My name's Manjeet Kaur. And my name's Gurnaam Singh. Welcome to the One Show. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਨਿੱਘਾ ਸਵਾਗਤ ਹੈ ਵਨ ਸ਼ੋ ਲਾਈਵ ਪੰਜਾਬ ਬ੍ਰੌਡਕਾਸਟ ਚੈਨਲ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਤੁਸੀਂ ਦੇਖਦੇ ਆ। ਅੱਜ ਦੇ ਵਨ ਸ਼ੋ ਦੇ ਉੱਪਰ ਅਸੀਂ ਇੱਕ ਗੰਭੀਰ ਇਸ਼ੂ ਜਿਹੜਾ ਕਿ ਪਿਛਲੇ 2 ਹਫ਼ਤਿਆਂ ਲਈ ਦੁਨੀਆ ਭਰ ਦੀਆਂ ਖਬਰਾਂ ਦੇ ਵਿੱਚ ਆ ਰਿਹਾ, ਉਹ ਹੈ ਪੰਜਾਬ ਦੇ ਵਿੱਚ ਜੋ ਇਸ ਟਾਈਮ ਤੇ ਉੱਥੇ ਹੜ੍ਹ ਆਇਆ। ਸੋ ਸਾਡਾ ਜਿਹੜਾ ਇਸ਼ੂ ਹੈਗਾ ਵੀ ਪੰਜਾਬ ਅੰਡਰ ਵਾਟਰ, ਤੇ ਇਹਦੇ ਲਈ ਆਪਾਂ 2 ਪੱਖ ਲੈਣੇ ਵੀ ਇਹਦੇ ਕਾਰਨ ਕੀ ਹੈਗੇ ਆ ਐਂਡ ਇਹਦੇ ਹੱਲ ਕੀ ਹੈਗੇ ਆ। ਪਰ ਥੋੜੀ ਜਿਹੀ ਮੈਂ ਬੈਕਗਰਾਉਂਡ ਦੇਣੀ ਚਾਹੁੰਦਾ ਕਿਉਂਕਿ ਆਪ ਜੀ ਨੂੰ ਪਤਾ ਵੀ ਆ ਪਿਛਲੇ ਕੁਝ ਹਫ਼ਤਿਆਂ 'ਚ ਨਾਰਥਰਨ ਇੰਡੀਆ ਵੈਸੇ ਤਾਂ ਮੌਨਸੂਨ ਰੇਨ ਸਾਰੇ ਭਾਰਤ ਦੇ ਵਿੱਚ ਡਿੱਗਦੀ ਹੈ ਇਸ ਟਾਈਮ ਤੇ, ਪਰ ਨਾਰਥਰਨ ਇੰਡੀਆ, ਹਿਮਾਚਲ ਪ੍ਰਦੇਸ਼, ਪੰਜਾਬ, ਕਸ਼ਮੀਰ ਤੇ ਹਰਿਆਣਾ, ਦਿੱਲੀ ਤੱਕ ਵੀ ਬਹੁਤ ਜ਼ਿਆਦਾ ਫਲੱਡਿੰਗ ਇਸ ਟਾਈਮ ਤੇ ਹੋ ਰਹੀ ਆ। ਇਸ ਦੇ ਨਾਲ 2 ਗੱਲਾਂ, ਇੱਕ ਤਾਂ ਜਿੱਥੇ ਫਲੈਸ਼ ਫਲੱਡਸ ਹੋ ਰਹੇ ਆ ਤੇ ਦੂਜੇ ਪਾਸੇ ਆਪ ਜੀ ਨੂੰ ਪਤਾ ਹੈ ਵੀ ਪੰਜਾਬ ਜਿਹੜਾ ਹੈਗਾ 5 ਦਰਿਆਵਾਂ ਦੀ ਧਰਤੀ ਹੈ, ਔਰ ਉਹ ਦਰਿਆਵਾਂ ਨਾਲ ਕਿਉਂਕਿ ਦਰਿਆ ਜਿਹੜੇ ਹੁੰਦੇ ਮੰਜੇ ਤੇ ਨੈਚੁਰਲ ਇੱਕ ਸਿਸਟਮ ਹੁੰਦਾ ਆ, ਜਦੋਂ ਇੱਦਾਂ ਕੋਈ ਪਾਣੀ ਆਵੇ ਤਾਂ ਉਹਨਾਂ ਨੂੰ ਸਪਰੈਡ ਕਰਨ ਵਾਸਤੇ। ਤਾਂ ਪਰ ਅੱਜ ਕੱਲ੍ਹ ਉਹ ਦਰਿਆ ਵੀ ਸਿਲਟ ਹੋਏ ਆ ਜਾਂ ਉਹ ਦਰਿਆਵਾਂ 'ਚੋਂ ਹੋਰ ਕਈ ਨਹਿਰ ਬਣਾਏ ਗਏ ਆ, ਬੰਦ ਕੀਤੇ ਗਏ, ਜਿਸ ਕਰਕੇ ਉਹ ਸਿਸਟਮ ਹੀ ਜਿਹੜਾ ਸਾਰਾ ਤੁਸੀਂ ਕਹਿ ਸਕਦੇ ਵਿਗੜਿਆ ਹੋ ਗਿਆ। ਹਾਂ, ਤੇ ਇਹ ਵੀ ਦੱਸਿਆ ਜਾਂਦਾ ਵੀ ਹੋ ਸਕਦਾ ਵੀ ਹੁਣ ਮੀਂਹ ਥੋੜ੍ਹਾ ਹਟ ਗਿਆ, ਪਰ ਜਿਹੜਾ ਪਿੱਛੋਂ ਪਾਣੀ ਆਉਂਦਾ ਹੈ ਪਹਾੜਾਂ ਤੋਂ ਉਹ ਅਜੇ ਵੀ ਕਾਫੀ ਪ੍ਰੋਬਲਮਸ ਕਾਜ਼ ਰਿਹਾ। ਤੇ ਜਿੱਦਾਂ ਮੈਂ ਗੱਲ ਕੀਤੀ ਵੀ ਇਹਦੇ ਲਈ ਹਜੇ ਡੇਟਾ ਤੁਹਾਨੂੰ ਪਤਾ, ਵੈਸੇ ਤਾਂ ਡੇਟਾ ਉੱਥੇ ਨਹੀਂ ਹੁੰਦਾ, ਪਰ ਜੋ ਸਾਨੂੰ ਪਤਾ ਲੱਗਾ ਵੀ ਸੋ ਫਾਰ ਮੌਤਾਂ ਕਹਿੰਦੇ ਅਫੀਸ਼ਲੀ 10 ਆ, ਪਰ ਹੋ ਸਕਦਾ ਵੀ ਹੋਰ ਵੀ ਹੋਣ। ਤੇ ਹਿਮਾਚਲ ਦੇ ਵਿੱਚ, ਪੰਜਾਬ 'ਚ ਕਹਿੰਦੇ 10 ਮੌਤਾਂ ਹੋਈਆਂ, ਹਿਮਾਚਲ 'ਚ 31 ਮੌਤਾਂ, ਤੇ ਪੰਜਾਬ ਦੇ ਵਿੱਚ ਕਹਿੰਦੇ ਓਵਰ 2000 ਪੀਪਲ ਹੈਵ ਬੀਨ ਇਵੈਕੂਏਟਿਡ ਇਨ ਅਫੈਕਟਡ ਏਰੀਆਜ਼। ਸਕੂਲ ਬੰਦ ਹੋ ਗਏ ਆ ਤੇ ਪੰਜਾਬ ਗਵਰਨਮੈਂਟ ਨੇ ਬਿਲਕੁਲ ਕਿਹਾ ਵੀ ਅਜੇ ਸਕੂਲ ਸ਼ਾਇਦ ਇਸ ਵੀਕੇ ਖੁੱਲ ਜਾਣਗੇ। ਸਿਚੁਏਸ਼ਨ ਕਾਫੀ ਵਿਗੜਿਆ ਤੇ ਘਰ ਵੀ ਰੁੜ ਗਏ, ਜਿਹੜੇ ਨਹਿਰਾਂ ਦੇ ਲਾਗੇ ਛਾਗੇ ਅਰਾਊਂਡ ਦ ਰਿਵਰਸ, ਉਹਨਾਂ ਦੀ ਤਾਂ ਸਾਰੀ ਬਸਤੀਆਂ 'ਚ ਕਿਉਂਕਿ ਲੈਂਦੇ ਉਹ ਤਾਂ ਬਿਲਡਿੰਗਾਂ ਡਿੱਗ ਪਈਆਂ। ਤਾਂ ਜਿਹੜੀ ਵੱਡੀ ਇਸ਼ੂ ਹੈਗਾ ਜਿੱਦਾਂ ਸੰਗਰੂਰ ਪਿੰਡ ਦੇ ਵਿੱਚ ਚੰਡੀਗੜ੍ਹ ਸਾਈਡ ਤੇ 6 ਪਿੰਡ ਬਿਲਕੁਲ ਜਿਹੜੇ ਗਾਗਰ ਹੁੰਦੇ ਨਾ, ਜਿਹੜੇ ਟ੍ਰਿਬਿਊਟਰੀਜ਼ ਨੂੰ ਕਹਿੰਦੇ ਆ, ਜਿਹੜੇ ਮੇਨ ਨਹਿਰਾਂ ਤੋਂ ਉਹ ਬਰੀਚ ਹੋ ਗਏ ਤਾਂ ਜਿਹੜੇ ਬੰਦ ਹੁੰਦੇ ਆ। ਸੋ ਕਾਫੀ ਜਿਹੜੀ ਖੇਤੀਬਾੜੀ ਹੁੰਦੀ ਹੈ ਲੈਂਡ ਜਿਹੜਾ ਉਹ ਵੀ ਕਾਫੀ ਪਾਣੀ ਥੱਲੇ ਹੋ ਗਿਆ। ਜਿੱਦਾਂ ਮੈਂ ਕਿਹਾ ਵੀ ਪਟਿਆਲਾ, ਚੰਡੀਗੜ੍ਹ, ਡੇਰਾਬਾਸੀ ਉਧਰ ਜ਼ਿਆਦਾ ਆ। ਸਮਾਨਾ ਦੇ ਵਿੱਚ, ਸ਼ਤਰਾਣਾ, ਪਟਿਆਲੇ ਦੇ ਇਲਾਕੇ ਦੇ ਵਿੱਚ 25 ਪਿੰਡ, ਤੇ ਗਾਗਰ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਵੀ ਕਾਫੀ ਉੱਥੇ ਵੀ ਹੋ ਰਹੀ ਹੈ ਫਲੱਡਿੰਗ। ਤੇ ਇੱਕ ਬੜੀ ਹੈਰਾਨਗੀ ਦੀ ਗੱਲ ਆ ਵੀ ਜਦੋਂ ਨਾ ਪਿੱਛੇ ਭਾਈ ਅਮਰਤਪਾਲ ਸਿੰਘ ਜਦੋਂ ਉਹ ਐਕਟਿਵ ਸੀਗੇ ਤਾਂ ਗੌਰਮੈਂਟ ਕਹਿੰਦੀ ਸੀ ਵੀ ਇਹ ਖਤਰਾ ਆਇਆ, ਇਹ ਤਾਂ ਸਾਰੀ ਫੌਜ ਭੇਜਦੀ ਸੀਗੀ ਥੋੜੇ ਗੁਰਸਿੱਖਾਂ ਨੂੰ ਫੜਨ ਵਾਸਤੇ। ਤਾਂ ਹੁਣ ਇੰਨਾ ਵੱਡਾ ਨੈਚੁਰਲ ਡਿਜ਼ਾਸਟਰ ਕਿਹਾ ਜਾਂਦਾ ਵੀ ਕੋਈ ਫੌਜ ਉੱਥੇ ਨਹੀਂ ਦਿਸਦੀ। ਜਿੰਨੀ ਵੀ ਉੱਥੇ ਗਰਾਊਂਡ ਲੈਵਲ ਤੇ ਉੱਥੇ ਮਦਦ ਹੋ ਰਹੀ ਆ ਤਾਂ ਉਹ ਆਮ ਪਿੰਡਾਂ ਦੇ ਲੋਕ ਜਾਂ ਜਿਹੜੇ ਨੌਜਵਾਨ ਆ ਉਹੀ ਜ਼ਿਆਦਾ ਉੱਥੇ ਹੱਥੀਂ ਸੇਵਾ ਕਰਦੇ, ਆਪ ਹੀ ਲੋਕੀ ਜਾਂ ਜਿਹੜੇ ਧਾਰਮਿਕ ਸੰਸਥਾਵਾਂ ਹੈਗੀਆਂ। ਸੋ ਇੱਕ ਪਾਸੇ ਤਾਂ ਜੋ ਇਮੀਡੀਏਟ ਹੈਗਾ ਜਾਂ ਡਿਜ਼ਾਸਟਰ ਉਦੋਂ ਵੀ ਲੋੜਾਂ ਹੁੰਦੀਆਂ, ਪਰ ਇਹਦੇ ਲੌਂਗ ਟਰਮ ਵੀ ਇਫੈਕਟਸ ਹੋ ਸਕਦੇ। ਪਹਿਲੀ ਵਾਰ ਨਹੀਂ ਪੰਜਾਬ 'ਚ ਅੱਗੇ ਵੀ ਹੋਇਆ, ਔਰ ਅਸਲ ਵਿੱਚ ਦਿਸ ਇਜ਼ ਜਸਟ ਦ ਫਰਸਟ ਫੇਜ਼, ਬਿਕਾਜ਼ ਜਦੋਂ ਏਦਾਂ ਪਾਣੀ ਕਿਉਂਕਿ ਉੱਥੇ ਫਰੈਸ਼ ਵਾਟਰ ਨਹੀਂ ਹੁੰਦਾ, ਡਰਿੰਕਿੰਗ ਵਾਟਰ ਤਾਂ ਪਹਿਲਾਂ ਪਲੂਟ ਹੋਇਆ। ਸੋ ਇਸ ਦੇ ਨਾਲ ਹੋਰ ਬਹੁਤ ਡਿਜ਼ੀਜ਼ ਦਾ ਬਹੁਤ ਹੁੰਦਾ, ਕੋਲਰਾ ਵਗੈਰਾ ਦਾ ਹੁੰਦਾ। ਤਾਂ ਤੇ ਇਹ ਵੀ ਆਪਾਂ ਨੂੰ ਪਤਾ ਵੀ ਜਿਹੜੇ ਗਰੀਬ ਲੋਕ ਆ ਉਹ ਸਭ ਤੋਂ ਜ਼ਿਆਦਾ ਇਫੈਕਟ ਹੁੰਦੇ ਆ। ਸੋ ਆਪਾਂ ਇਹ ਸਾਰੇ ਇਸ਼ੂਜ਼ ਨੂੰ ਅੱਜ ਐਕਸਪਲੋਰ ਕਰੂੰਗੇ ਤੇ ਆਪਾਂ ਗੈਸਟ ਨੂੰ ਬਾਅਦ ਇੰਟਰੋਡਿਊਸ ਕਰਦਾ, ਪਰ ਪਹਿਲਾਂ ਇੱਕ ਛੋਟੀ ਜਿਹੀ 3 ਮਿੰਟ ਦੀ ਵੀਡੀਓ ਜਿਹੜੀ ਕਿ ਸਾਡੇ ਵੀਰ ਗੁਰਪ੍ਰੀਤ ਸਿੰਘ ਉਹਨਾਂ ਨੇ ਸੇਵਿੰਗ ਪੰਜਾਬ ਵਾਲਿਆਂ ਨੇ ਬਣਾਈ ਆ, ਉਹ ਵੀ ਸਾਡੇ ਨਾਲ ਜੁੜਨਗੇ। ਪਰ ਆਓ ਆਪਾਂ ਵੀਡੀਓ ਦੇਖਦੇ, ਥੋੜਾ ਜਿਹਾ ਤੁਹਾਨੂੰ ਸੀਨ ਦੇ ਬਾਰੇ ਪਤਾ ਲੱਗੂਗਾ। ਹਾਂਜੀ। ਰਾਜਸਥਾਨ ਫੀਡਰ ਦੇਖ ਲਓ ਤੁਸੀਂ, ਰਾਜਸਥਾਨ ਫੀਡਰ ਤੇ ਖੜੇ ਆ। ਇਹ ਹਿੰਦੁਸਤਾਨ ਦੀ ਸਭ ਤੋਂ ਲੰਬੀ ਨਹਿਰ ਆ, 600 ਕਿਲੋਮੀਟਰ ਲੰਬੀ, ਤੇ ਇਹ ਦੁਨੀਆ ਦਾ ਸਭ ਤੋਂ ਵੱਡਾ ਇਰੀਗੇਸ਼ਨ ਪ੍ਰੋਜੈਕਟ ਆ, ਦੁਨੀਆ ਦਾ ਸਭ ਤੋਂ ਵੱਡਾ ਸਿੰਜਾਈ ਦਾ ਪ੍ਰੋਜੈਕਟ ਆ। ਤੇ ਇਹ ਨਹਿਰ ਜਿਹੜੀ ਆ ਅੱਜ ਬੰਦ ਪਈ ਆ,
ਜਿਹੜੀ ਹਰੀ ਕੇ ਹੈਡ ਤੋਂ ਨਿਕਲਦੀ ਆ। ਹਰੀ ਕੇ ਹੈਡ ਦੇ ਫਲੱਡ ਗੇਟ ਖੋਲ੍ਹਤੇ ਆ। 13ਵੀਂ ਪੰਜਾਬ ਪੂਰਾ ਪਾਣੀ ਦੇ ਨਾਲ ਡੁੱਬਿਆ ਪਿਆ ਤੇ ਆ ਰਾਜਸਥਾਨ ਨੂੰ ਜਾਣ ਵਾਲੀਆਂ ਦੋਨੋਂ ਨਹਿਰਾਂ ਬਿਲਕੁਲ ਸੁੱਕੀਆਂ ਪਈਆਂ ਨੇ, ਬੰਦ ਪਈਆਂ ਨੇ। ਹੁਣ ਕੀ ਰਾਜਸਥਾਨ ਨੂੰ ਪਾਣੀ ਦੀ ਲੋੜ ਨਹੀਂ ਰਹੀ? ਕਹਿੰਦੇ ਨੇ ਇਹਨਾਂ ਨਹਿਰਾਂ ਦੇ ਰਾਹੀਂ ਰਾਜਸਥਾਨ ਦੇ ਰੇਗਿਸਤਾਨ 'ਚ ਪਾਣੀ ਭੇਜਿਆ ਜਾਂਦਾ, ਰੇਤਲੇ ਇਲਾਕਿਆਂ 'ਚ ਪਾਣੀ ਭੇਜਿਆ ਜਾਂਦਾ ਹੈ। ਪਰ ਕੀ ਅੱਜ ਉਸ ਰੇਗਿਸਤਾਨ ਨੂੰ, ਰੇਤਲੇ ਇਲਾਕਿਆਂ ਨੂੰ ਪਾਣੀ ਨਹੀਂ ਚਾਹੀਦਾ? ਉਹ ਨਹਿਰਾਂ ਜਿਹੜੀਆਂ ਪੰਜਾਬ ਦਾ ਟੌਂਕਾ ਪਾਣੀ ਹੂੰਝ ਕੇ ਇਹ ਰਾਜਸਥਾਨ ਲੈ ਕੇ ਜਾਂਦੀਆਂ ਵਾ। ਜਦੋਂ ਪੰਜਾਬ ਸੋਕੇ ਨੇ ਮਰ ਰਿਹਾ ਹੁੰਦਾ ਉਦੋਂ ਇਹ ਸਾਰਾ ਪਾਣੀ ਆਪਣੀਆਂ ਨਹਿਰਾਂ 'ਚੋਂ ਕੱਟ ਕੇ ਇਹ ਸਾਰਾ ਪਾਣੀ ਰਾਜਸਥਾਨ ਕੱਲ ਲੈ ਜਾਂਦਾ। ਹੁਣ ਹੜ੍ਹ ਆ ਗਏ ਤੇ ਇਹ ਇਹਨਾਂ ਨੇ ਬੰਦ ਕਰਤੇ। ਇਹ ਤੁਸੀਂ ਦੇਖ ਲਓ ਹੁਣ ਇਹ ਬਿਲਕੁਲ ਬੰਦ ਪਈਆਂ। ਸਾਨੂੰ ਪਾਣੀ ਨਹੀਂ ਚਾਹੀਦਾ। ਹੁਣ ਕੀ ਰਾਜਸਥਾਨ 'ਚ ਪਾਣੀ ਵਾਧੂ ਹੋ ਗਿਆ? ਜਦੋਂ ਪੰਜਾਬ ਡੁੱਬਿਆ ਪਿਆ ਤਾਂ ਉਦੋਂ ਇਹ ਨਹਿਰਾਂ ਹਰੀਕਿਆਂ ਤੋਂ ਬੰਦ ਕੀਤੀਆਂ ਗਈਆਂ ਨੇ ਔਰ ਅੱਗੇ ਪਿੱਛੇ ਰਾਜਸਥਾਨ ਨੂੰ ਇਹ ਭਰ ਕੇ ਵਗਦੀਆਂ ਨੇ। ਮਤਲਬ ਜਦੋਂ ਤਾਂ ਡੋਬਾ ਪਏ ਉਦੋਂ ਤਾਂ ਕੱਲਾ ਪੰਜਾਬ ਜ਼ਿੰਮੇਵਾਰ ਤੇ ਕੱਲਾ ਪੰਜਾਬ ਡੁੱਬੇ, ਤੇ ਜਦੋਂ ਸੋਕਾ ਪਏ ਉਦੋਂ ਪਾਣੀ ਸਾਰਿਆਂ ਨੂੰ ਚਾਹੀਦਾ। ਉਦੋਂ ਹਰਿਆਣੇ ਵਾਲੇ ਵੀ ਮੰਗੀ ਜਾਂਦੇ ਨੇ, ਉਦੋਂ ਰਾਜਸਥਾਨ ਵਾਲੇ ਵੀ ਮੰਗੀ ਜਾਂਦੇ ਨੇ, ਤੇ ਹੁਣ ਕੋਈ ਵਾਲੀ ਵਾਰਸ ਨਹੀਂ ਬਣਦਾ। ਫਲੱਡ ਗੇਟ ਖੋਲ੍ਹਤੇ ਆ ਮਾਲਵੇ ਦਾ ਇੱਕ ਹਿੱਸਾ ਡੁਬੋਣ ਦੇ ਵਾਸਤੇ, ਪਰ ਰਾਜਸਥਾਨ ਜਿਹੜੀ ਫੀਡਰ ਆ ਇਹ ਬੰਦ ਕੀਤੀ ਹੋਈ ਆ। ਅੱਜ ਰਾਜਸਥਾਨ ਨੂੰ ਪਾਣੀ ਨਹੀਂ ਚਾਹੀਦਾਗਾ। ਜਿਹੜੇ ਤੁਸੀਂ ਕਹਿੰਦੇ ਕਿ ਪੰਜਾਬ ਦੇ ਪਾਣੀਆਂ ਤੇ ਅਸੀਂ ਕਿਰਤੀ ਕਿਸਾਨੀ ਨੂੰ ਲੜਾਈ ਲੜ ਰਹੀ ਆ, ਤੇ ਜਿਹੜੇ ਲੋਕ ਟਿਚਰਾਂ ਕਰਦੇ ਆ ਵੀ ਪਾਣੀ ਤਾਂ ਵਾਧੂ ਹੋ ਗਿਆ, ਅਸੀਂ ਉਦੋਂ ਵੀ ਕਹਿੰਦੇ ਸੀਗੇ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਸਿਧਾਂਤ ਦੇ ਮੁਤਾਬਕ ਹੱਲ ਕੀਤਾ ਜਾਵੇ, ਤੇ ਅੱਜ ਵੀ ਕਹਿੰਦੇ ਆ। ਤੇ ਇਹਨਾਂ ਹੜ੍ਹਾਂ ਨੇ ਸਾਡੀ ਗੱਲ ਹੋਰ ਵਾਜਬ ਜਿਹੜੀ ਸਾਬਤ ਕਰਤੀ ਕਿ ਜੇ ਰਿਪੇਰੀਅਨ ਪ੍ਰਿੰਸੀਪਲ ਇਹ ਕਹਿੰਦਾ ਕਿ ਜਿਹੜੇ ਲੋਕ ਹੜ੍ਹਾਂ ਦਾ ਪਾਣੀ ਦਾ ਨੁਕਸਾਨ ਝੱਲਣਗੇ ਪਾਣੀ ਦਾ ਫਾਇਦਾ ਵੀ ਉਹੀ ਲੈਣਗੇ। ਪੰਜਾਬ ਨਾ ਪਾਣੀ ਦਾ ਫਾਇਦਾ ਲੈ ਰਿਹਾ, ਸਿਰਫ ਪਾਣੀ ਦਾ ਉਹ ਨੁਕਸਾਨ ਚੱਲ ਰਿਹਾ। ਹੁਣ ਮੰਗੇ ਹਰਿਆਣਾ ਪਾਣੀ, ਹੁਣ ਮੰਗੇ ਰਾਜਸਥਾਨ ਪਾਣੀ ਸਾਤੋਂ, ਹੁਣ ਮੰਗੇ ਹਿਮਾਚਲ ਸਾਤੋਂ ਹਿੱਸਾ। ਉਹ ਕਹਿੰਦੇ ਸਾਡੇ ਕੋਲ ਤਾਂ ਆਉਂਦਾ ਜੀ, ਫਿਰ ਰੋਕ ਲਓ ਵੀ ਜੇ ਰੋਕ ਸਕਦੇ ਹੋ। ਵੈਸੇ ਅਸੀਂ ਪੈਸੇ ਲਵਾਂਗੇ ਜਿਹੜਾ ਪਾਣੀ ਆਉਂਦਾ ਉਹ ਤੇ ਸੈਸ ਲਾਵਾਂਗੇ, ਤੇ ਜਿਹੜਾ ਐਂ ਆਉਂਦਾ ਉਹ ਤੁਹਾਡਾ ਜੀ, ਮਰੋ ਖਪੋ। ਹੁਣ ਕਹਿੰਦੇ ਨਾ ਜੀ ਸਾਨੂੰ ਨਾ ਦਿਓ ਜੀ। ਮਤਲਬ ਅਸੀਂ ਡੁੱਬਣ ਵਾਸਤੇ ਰੱਖੇ ਹੋਏ ਯਾਰ। ਮਤਲਬ ਹਿਮਾਚਲ ਕਹਿੰਦਾ ਸਾਨੂੰ ਪਾਣੀ ਦੇ ਦਿਓ, ਪਰ ਉੱਤੋਂ ਛੱਡੀ ਜਾਂਦੇ ਆ। ਹੁਣ ਰੱਖ ਲਓ ਪਾਣੀ ਆਪਦਾ ਜਿੱਥੇ ਹੈਗਾ ਤੁਹਾਡੇ ਕੋਲ। ਇਹ ਕੋਈ ਗੱਲ ਹੈ? ਕੱਲ ਨੂੰ ਤੁਸੀਂ ਲੜੋਗੇ, ਮੈਨੂੰ 7.19% ਹਿੱਸਾ ਮੇਰਾ ਪਾਣੀ 'ਚ ਬਣਦਾ, ਹਰਿਆਣਾ ਕਹੂਗਾ ਮੇਰਾ ਇੰਨਾ ਬਣਦਾ, ਰਾਜਸਥਾਨ ਕਹੂਗਾ ਮੇਰਾ ਇੰਨਾ ਬਣਦਾ। ਤਾਂ ਮਤਲਬ ਹਿੱਸਾ ਮੰਗਣ ਵੇਲੇ ਆ ਜਾਂਦੇ ਹੋ, ਡੁੱਬਣ ਵੇਲੇ ਅਸੀਂ ਇਕੱਲੇ। ਲਓ ਜੀ ਤੁਸੀਂ ਦੇਖ ਲਿਆ, ਕਹਿੰਦੇ ਜਦੋਂ ਹਿੱਸੇ ਦੀ ਲੋੜ ਆ, ਜਦੋਂ ਹਿੱਸਾ ਮੰਗਦੇ ਆ ਤਾਂ ਪੰਜਾਬ ਨੂੰ ਕਹਿੰਦੇ ਸਾਨੂੰ ਪਾਣੀ ਦੇਵੋ। ਜਦੋਂ ਡੁੱਬਦੇ ਤਾਂ ਕਹਿੰਦੇ ਸਾਡੀ ਕੋਈ ਇਹਦੇ ਨਾਲ ਵਾਸਤਾ ਹੈ ਨਹੀਂ। ਸੋ ਇਹ ਸਿਰਫ ਕਿਉਂਕਿ ਇਹ 'ਚ ਬਹੁਤ ਇਹਦੇ ਪਿੱਛੇ ਸਿਆਸਤ ਦੀ ਵੀ ਗੱਲ ਹੈ। ਆਪਾਂ ਸਾਰੀ ਐਨਾਲਿਸਿਸ ਕਰੂੰਗੇ ਤੇ ਮੇਰਾ ਖਿਆਲ ਆਪਾਂ ਸਾਡੇ ਗੈਸਟ ਉਹਨਾਂ ਨੂੰ ਵੈਲਕਮ ਕਰਕੇ ਤੇ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਮੈਂ ਸਭ ਤੋਂ ਪਹਿਲਾਂ ਮੇਰੇ ਛੋਟੇ ਵੀਰ ਭਾਈ ਗੁਰਪ੍ਰੀਤ ਸਿੰਘ ਫਰਮ ਸੇਵਿੰਗ ਪੰਜਾਬ ਤੇ ਨਾਲ ਹੀ ਵਰਲਡ ਸਿੱਖ ਪਾਰਲੀਮੈਂਟ ਦੇ ਵਿੱਚ ਵੀ ਹੈ। ਸੋ ਗੁਰਪ੍ਰੀਤ ਸਿੰਘ ਜੀ, ਧੰਨਵਾਦ ਤੁਹਾਡਾ, ਤੁਸੀਂ ਸਪੋਰਟ ਕੀਤੀ ਔਰ ਵੀਡੀਓ ਵੀ ਤੁਸੀਂ ਸ਼ੇਅਰ ਕੀਤੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਠੀਕ ਹੈ। ਸੋ ਨਾਲ ਹੀ ਸਾਡੇ ਨਾਲ ਇੰਡੀਆ ਤੋਂ ਚੰਡੀਗੜ੍ਹ ਤੋਂ ਸਾਡੇ ਵੀਰ ਅਗਮਵੀਰ ਸਿੰਘ, ਜੋ ਕਿ ਉੱਥੇ ਬੇਸਿਕਸ ਆਫ ਸਿੱਖੀ ਦੇ ਨਾਲ ਕੰਮ ਕਰਦੇ, ਚੈਰਿਟੀ ਵਰਕ ਕਰਦੇ ਆ ਔਰ ਔਨ ਦ ਗਰਾਊਂਡ ਉਹਨਾਂ ਨੇ ਕਾਫੀ ਕੰਮ ਕੀਤਾ। ਸੋ ਅਗਮਵੀਰ ਜੀ, ਤੁਹਾਨੂੰ ਵੀ ਅਸੀਂ ਸਵਾਗਤ ਕਰਦੇ, ਤੁਸੀਂ ਇਸ ਟਾਈਮ ਤੇ ਸਾਡੇ ਨਾਲ ਜੁੜੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਾਡੀ ਭੈਣ ਹਰਜਿੰਦਰ ਕੌਰ ਔਜਲਾ, ਜੋ ਕਿ ਯੂਨੀਵਰਸਿਟੀ ਆਫ ਬਰਮਿੰਘਮ ਦੇ ਵਿੱਚ ਮੈਂਟਲ ਹੈਲਥ ਲੈਕਚਰਰ ਹੈ ਔਰ ਆਪਣੇ ਆਪ ਦੇ ਵਿੱਚ ਇੱਕ ਸੋਸ਼ਲ ਐਕਟਿਵਿਸਟ, ਔਰ ਇਹ ਵੀ ਕਾਫੀ ਜੋ ਫਲੱਡਸ ਹੋ ਰਹੇ ਆ ਉਹਨਾਂ ਦੇ ਨਾਲ ਜਿਹੜੀ ਵੋਲੰਟਰੀ ਆਰਗੇਨਾਈਜੇਸ਼ਨ ਨਾਲ ਜੁੜੇ। ਸੋ ਹਰਜਿੰਦਰ ਜੀ, ਤੁਹਾਨੂੰ ਵੀ ਅਸੀਂ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਅਗਮਵੀਰ ਸਿੰਘ ਜੀ, ਮੈਂ ਤੁਹਾਡੇ ਤੋਂ ਸ਼ੁਰੂ ਕਰੂੰਗੀ। ਤਾਂ ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਚੰਡੀਗੜ੍ਹ ਤੋਂ ਇਸ ਵੇਲੇ ਸਾਡੇ ਨਾਲ ਜੁੜੇ ਹੈਗੇ ਆ। ਸੋ ਤੁਸੀਂ ਥੋੜੀ ਜਿਹੀ ਅਪਡੇਟ ਦਿਓ, ਸਿਚੁਏਸ਼ਨ ਕੀ ਹੈ ਪੰਜਾਬ ਦੇ ਵਿੱਚ, ਤਾਂ ਜਿਹੜੇ ਇਹ ਫਲੱਡਸ ਆ ਇੰਪੈਕਟ ਕੀ ਹੋ ਰਿਹਾ ਲੋਕਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਆਪ ਜੀ ਦਾ ਬਹੁਤ ਧੰਨਵਾਦ ਕਿ ਤੁਸੀਂ ਇਸ ਪੱਧਰ ਦੇ ਉੱਤੇ ਇਸ ਚੀਜ਼ ਨੂੰ ਛੇੜ ਰਹੇ ਹੋ, ਇਸ ਟੌਪਿਕ ਨੂੰ ਛੇੜ ਰਹੇ ਹੋ। ਇਹ ਜਿਹੜੇ ਫਲੱਡਸ ਹੈਗੇ ਜੀ, ਇਹ ਮੈਨ ਮੇਡ ਫਲੱਡਸ ਨੇ। ਬਾਏ ਦੇ ਆਰ ਮੈਨ ਮੇਡ ਕਿਉਂਕਿ ਪਾਣੀ ਜਿਹੜਾ ਹੈਗਾ ਉਹ ਸਾਰਾ ਪੰਜਾਬ ਦੇ ਵਿੱਚ ਇਕੱਠਾ ਹੋਈ ਜਾ ਰਿਹਾ ਤੇ ਗਰਾਊਂਡ ਵਾਟਰ ਦੇ ਉੱਤੇ ਪ੍ਰੈਸ਼ਰ ਪੈ ਰਿਹਾ ਤੇ ਗਰਾਊਂਡ ਵਾਟਰ ਸਾਰਾ ਉੱਪਰ ਆ ਰਿਹਾ। ਜਿਵੇਂ ਸੇਵ ਪੰਜਾਬ ਦੀ ਵੀਡੀਓ ਤੁਸੀਂ ਦੇਖਿਆ ਕਿ ਹਿਮਾਚਲ ਤੇ ਰਾਜਸਥਾਨ ਵੱਲ ਪਾਣੀ ਨਹੀਂ ਜਾ ਰਿਹਾ ਤੇ ਪੰਜਾਬ ਦੇ ਗਰਾਊਂਡ ਵਾਟਰ ਦੇ ਉੱਤੇ ਪ੍ਰੈਸ਼ਰ ਰਾਈਜ਼ ਹੋਈ ਜਾ ਰਿਹਾ ਤੇ ਪਾਣੀ ਸਾਰਾ ਉੱਪਰ ਆ ਰਿਹਾ।
ਐਂਡ ਸਭ ਤੋਂ ਵੱਡੀ ਤਰਾਸਦੀ ਦੀ ਗੱਲ ਇਹ ਹੈਗੀ ਹੈ ਕਿ ਜੀ ਡਿਜ਼ਾਸਟਰ ਮੈਨੇਜਮੈਂਟ ਦੇ ਉੱਤੇ ਪੰਜਾਬ ਦੀ ਗਵਰਨਮੈਂਟ ਕੋਲ ਕੋਈ ਫੰਡ ਨਹੀਂ ਹੈਗਾ ਅਤੇ ਕੋਈ ਐਜੂਕੇਸ਼ਨ ਨਹੀਂ ਹੈਗੀ ਸਾਡੇ ਵਿਲੇजेस ਦੇ ਵਿੱਚ ਵਾਟ ਇਜ਼ ਡਿਜ਼ਾਸਟਰ ਮੈਨੇਜਮੈਂਟ। ਪੰਜਾਬ ਕੋਲ ਕਿਸ਼ਤੀਆਂ ਨਹੀਂ ਹੈਗੀਆਂ, ਪੰਜਾਬ ਕੋਲ ਲਾਈਫ ਬੋਟਸ ਨਹੀਂ ਹੈਗੀਆਂ, ਪੰਜਾਬ ਕੋਲ ਡਿਜ਼ਾਸਟਰ ਮੈਨੇਜਮੈਂਟ ਵਾਸਤੇ ਕੋਈ ਇਕਵਿਪਮੈਂਟ ਨਹੀਂ ਹੈਗੀ। ਐਂਡ ਸਭ ਤੋਂ ਹੈਰਾਨਗੀ ਦੀ ਗੱਲ ਹੈ ਕਿ ਕੋਈ ਵੀ ਮੀਡੀਆ ਇਸ ਚੀਜ਼ ਨੂੰ ਕਵਰ ਨਹੀਂ ਕਰ ਰਿਹਾ। ਨੈਸ਼ਨਲ ਟੈਲੀਵਿਜ਼ਨ ਦੇ ਉੱਤੇ ਇਸ ਚੀਜ਼ ਦੇ ਬਾਰੇ ਕੋਈ ਗੱਲ ਨਹੀਂ ਹੋ ਰਹੀ। ਮੈਟਰੋ ਸਿਟੀਜ਼ ਜਿਹੜੀਆਂ ਹੈਗੀਆਂ ਉੱਥੇ ਸੁੱਕਾ ਪੈ ਚੁੱਕਾ, ਉੱਥੇ ਪਾਣੀ ਨਹੀਂ ਖੜਾ ਹੋਇਆ। ਪਾਣੀ ਜਿਹੜਾ ਹੈਗਾ ਉਹ ਡਿਸਟ੍ਰਿਕਟ ਏਰੀਆਜ਼ ਦੇ ਵਿੱਚ ਖੜਾ ਹੋਇਆ, ਪਿੰਡਾਂ ਦੇ ਵਿੱਚ ਖੜਾ ਹੋਇਆ, ਜਿੱਥੇ 10-10 12-12 ਫੁੱਟ ਪਾਣੀ ਹੈਗਾ। ਲੋਕਾਂ ਦੀ ਮੱਝਾਂ, ਲੋਕਾਂ ਦੇ ਟਰੈਕਟਰ, ਲੋਕਾਂ ਦੇ ਘਰ ਡੁੱਬੇ ਪਏ ਨੇ ਅਤੇ ਉਹਨਾਂ ਕੋਲ ਖਾਣ ਵਾਸਤੇ ਚੀਜ਼ਾਂ ਨਹੀਂ ਹੈਗੀਆਂ, ਉਹਨਾਂ ਦੇ ਕੋਲ ਸੁੱਕਾ ਰਾਸ਼ਨ ਨਹੀਂ ਹੈਗਾ। ਅਤੇ ਜਿਹੜੀ ਸਰਵ ਹਿਊਮੈਨਿਟੀ ਸਰਵ ਗੋਡ ਸੰਸਥਾ ਹੈਗੀ ਹੈ ਔਰ ਇਸ ਤਰ੍ਹਾਂ ਦੀਆਂ ਹੋਰ ਸੰਸਥਾਵਾਂ ਜਿਹੜੀਆਂ ਇਹ ਆਪਣੇ ਪਰਸਨਲ ਲੈਵਲ ਦੇ ਉੱਤੇ, ਇਹ ਆਪਣੇ ਫੰਡਸ ਦੇ ਉੱਤੇ ਜੈਕਟਸ, ਲਾਈਫ ਕੋਟਸ ਹੋਰ ਸਟੇਟਾਂ ਤੋਂ, ਦੁਕਾਨਦਾਰਾਂ ਤੋਂ ਖਰੀਦ ਕੇ ਇਹ ਉਸ ਜਗ੍ਹਾ 'ਤੇ ਪਹੁੰਚਾ ਰਹੀਆਂ ਨੇ। ਸਰਕਾਰ ਕੋਲ ਇਸ ਚੀਜ਼ ਵਾਸਤੇ ਕੋਈ ਹੱਲ ਨਹੀਂ ਹੈਗਾ। ਔਰ ਜੇ ਸਰਕਾਰ ਨੂੰ ਪਤਾ ਸੀਗਾ ਕਿ ਵੀ ਜੇ ਉਹ ਡੈਮਜ਼ ਵਗੈਰਾ ਬੰਦ ਕਰਨਗੇ, ਪਾਣੀ ਜਿਹੜਾ ਨਿਕਾਸ਼ ਹੋ ਰਿਹਾ ਉਹ ਬੰਦ ਕਰਨਗੇ ਅਤੇ ਵਾਟਰ ਲੈਵਲਸ ਰਾਈਜ਼ ਕਰਨਗੇ, ਅਤੇ ਉਹਨਾਂ ਨੂੰ ਕੁਛ ਮਤਲਬ ਗਵਰਨਮੈਂਟ ਆਫੀਸ਼ੀਅਲਸ ਨੂੰ ਡਿਪਲੋਏ ਕਰਨਾ ਚਾਹੀਦਾ ਸੀ ਜਿਹੜੇ ਡਿਜ਼ਾਸਟਰ ਮੈਨੇਜਮੈਂਟ 'ਚ ਹੈਲਪ ਕਰਨ। ਬਟ ਇਸ ਤਰ੍ਹਾਂ ਦਾ ਕੁਛ ਵੀ ਦੇਖਿਆ ਨਹੀਂ ਜਾ ਰਿਹਾ। ਈਵਨ ਕਿ ਸਾਡੇ ਕੋਲ ਪੁਲਿਸ ਸਪੋਰਟ ਨਹੀਂ ਹੈਗੀ ਜਿਹੜੇ ਦੱਸ ਸਕਣ ਕਿ ਇੱਥੇ ਦਾ ਰਸਤਾ ਬੰਦ ਹੈ, ਇੱਥੇ ਰਸਤਾ ਖੁੱਲ੍ਹਾ ਹੋਇਆ। ਰਾਤ ਦੇ 12-12 1-1 ਵਜੇ ਮੁੰਡੇ, ਯੰਗ ਮੁੰਡੇ ਪਿੰਡਾਂ ਦੇ ਪਾਣੀ ਦੇ ਵਿੱਚ ਖਲੋ ਕੇ ਪੇੜਾਂ ਦੇ ਦਰੱਖਤਾਂ ਨੂੰ ਫੜ ਕੇ ਟਾਰਚ ਨਾਲ ਰਸਤਾ ਦੱਸ ਰਹੇ ਨੇ ਕਿ ਵੀ ਇੱਥੇ ਰਸਤਾ ਸਾਫ਼ ਹੈ, ਇੱਥੇ ਠੀਕ ਹੈ। ਸਰਕਾਰ ਵੱਲੋਂ ਕੋਈ ਸਪੋਰਟ ਨਹੀਂ ਹੈਗੀ ਪਿੰਡਾਂ ਦੇ ਵਿੱਚ। ਦਿਸ ਇਜ਼ ਦ ਰੀਅਲ ਟਾਈਮ ਸਿਚੁਏਸ਼ਨ, ਨੋਬਡੀ ਨੋਜ਼ ਅਬਾਊਟ ਇਟ। ਸੋ ਤੁਸੀਂ ਕਹਿੰਦੇ ਜਿੱਦਾਂ ਗਵਰਨਮੈਂਟ ਨੇ ਕੋਈ ਇਹਦੇ ਵਿੱਚ ਹਿੱਸਾ ਨਹੀਂ ਲਿਆ, ਤਾਂ ਨਾ ਹੀ ਆਮ ਹੀ ਕੋਈ ਭੇਜੀ ਅੱਗੇ ਜਿਹੜੀ ਕੋਈ ਮਦਦ ਕਰਨ ਦੀ ਜਿਹੜੇ ਲੋਕਾਂ ਦੀ। ਬਿਲਕੁਲ ਜੀ, ਕੋਈ ਆਰਮੀ ਨਹੀਂ ਭੇਜੀ ਗਈ। ਔਰ ਆਰਮੀ ਜੇ ਕੋਈ ਆਫੀਸ਼ੀਅਲਸ ਦਿਖ ਵੀ ਰਹੇ ਨੇ ਤੇ ਉਹ ਸੁੱਕੇ ਥਾਵਾਂ ਦੇ ਉੱਤੇ ਖੜੇ ਹੋਏ ਨੇ ਤੇ ਉਹਨਾਂ ਕੋਲ ਆਪ ਹੀ ਟੂਲਸ ਐਂਡ ਇਕਵਿਪਮੈਂਟ ਨਹੀਂ ਹੈਗੇ ਕਿ ਇੱਦਾਂ ਦੀ ਸਿਚੁਏਸ਼ਨ 'ਚ ਕਿਵੇਂ ਹੈਂਡਲ ਕਰੀਏ, ਕਿਉਂਕਿ ਉਹਨਾਂ ਕੋਲ ਡਿਜ਼ਾਸਟਰ ਮੈਨੇਜਮੈਂਟ ਦੀ ਕੋਈ ਸਕਿੱਲਸ ਨਹੀਂ ਹੈਗੀਆਂ। ਹਾਂਜੀ ਗੁਰਪ੍ਰੀਤ ਸਿੰਘ ਜੀ, ਮੈਂ ਤੁਹਾਡੇ ਤੋਂ ਆਉਂਗਾ। ਤੁਸੀਂ ਤਾਂ ਸ਼ੁਰੂ ਤੋਂ ਬਹੁਤ ਚਿਰ ਦੇ ਗਰਾਊਂਡ ਤੇ ਪੰਜਾਬ ਤੇ ਕੰਮ ਕਰਦੇ ਆ, ਪਾਣੀਆਂ ਤੇ ਕੰਮ ਕਰਦੇ ਆ, ਸੇਵਿੰਗ ਪੰਜਾਬ। ਸੋ ਆਹ ਜਿਹੜਾ ਡਿਜ਼ਾਸਟਰ ਆ, ਇਹਦੇ ਨਾਲ ਜੇ ਪਹਿਲਾਂ ਹੀ ਮੌਜੂਦਾ ਪ੍ਰੋਬਲਮਸ ਹੈਗੀਆਂ, ਹਾਊ ਡਸ ਦਿਸ ਕੰਟਰੀਬਿਊਟ ਟੂ ਦ ਪ੍ਰੋਬਲਮਸ of the people? We'll go to the reasons afterwards, but ਉਹਨਾਂ ਦੀ immediate ਤਾਂ long term ਕੀ impact ਹੋਊਗੀ ਇਸ disaster ਦੇ ਨਾਲ? ਜਿਹੜਾ ਤੁਹਾਡਾ ਸਵਾਲ ਹੈ ਕਿ ਪੰਜਾਬ ਦੇ ਵਿੱਚ ਅੱਜ ਜੋ ਕੁਝ ਹੋ ਰਿਹਾ ਹੈ ਫਿਊਚਰ ਦੇ ਵਿੱਚ ਸਾਡਾ ਕੀ ਇਫੈਕਟ ਹੋਊਗਾ ਇਸ ਦੇ ਨਾਲ, ਇਹੀ ਹੈ ਸਵਾਲ ਤੁਹਾਡਾ? ਨਹੀਂ ਬਿਲਕੁਲ ਇਸ ਟਾਈਮ ਤੇ, ਕਿਉਂਕਿ ਤੁਸੀਂ ਆਪ ਸਾਨੂੰ ਕਾਫੀ ਡਿਟੇਲ ਦੱਸਿਆ ਵੀ ਦਾ ਕੈਂਸਰ ਆ ਲੋਕਾਂ 'ਚ, ਉਹਨਾਂ ਦੇ ਸਿਸਟਮ ਹੀ ਸਾਰਾ ਵਿਗੜਿਆ। So how does this contribute further to the problems that Punjab is already facing and the people? ਦੇਖੋ, ਪੰਜਾਬ ਦੀ ਜਿਹੜੀ ਰੂਟ ਕਾਜ਼ ਆ, ਜਿਹੜੀ ਮੈਂ ਜੜ ਕਹਿੰਦਾ ਪ੍ਰੋਬਲਮ ਦੀ, ਉਹ ਪਾਣੀਆਂ ਦੇ ਨਾਲ ਸੰਬੰਧਿਤ ਆ। ਉਹ ਪਹਿਲਾਂ ਤੋਂ ਇਤਿਹਾਸ ਦੇ ਵਿੱਚ ਹੀ ਪਾਣੀ ਨਾਲ ਸੰਬੰਧਿਤ ਆ। ਜਿਹੜੀ ਪਾਣੀ ਦੀ ਗੱਲ ਆ, ਸਾਨੂੰ ਪਾਣੀ ਕਿਉਂ ਜ਼ਰੂਰੀ ਹੈ? ਕਿਉਂਕਿ ਪਾਣੀ ਜੀ ਆ। ਮਹਾਰਾਜ ਕਹਿੰਦੇ ਪਹਿਲਾ ਪਾਣੀ ਜੀ ਹੋਇਆ ਜਿਤ ਹਰਿਆ ਸਭ ਕੋਏ। ਤੇ ਇੱਥੋਂ ਜਿਹੜਾ ਜੇ ਪਾਣੀ ਦੇ ਉੱਤੇ ਸਾਡਾ ਕੋਈ ਅਧਿਕਾਰ ਨਹੀਂ ਰਿਹਾ ਤਾਂ ਸਾਡਾ ਉੱਥੇ ਭਵਿੱਖ ਕੀ ਹੋਊਗਾ ਪੰਜਾਬ ਦੇ ਵਿੱਚ? ਭਾਖੜੇ ਦੇ ਵਿੱਚ ਜਿਹੜੀਆਂ ਪਹਿਲਾਂ ਤਾਂ ਇਹ ਪਹਿਲੀ ਵਾਰੀ ਨਹੀਂ ਹੋਇਆ ਜਿਹੜੇ ਹੜ੍ਹ ਹੁਣ ਆਏ ਆ। ਇਹ 2019 ਚ ਵੀ ਹੜ੍ਹ ਆਏ ਸੀਗੇ, ਪਹਿਲਾਂ ਵੀ ਉਹੀ ਹੜ੍ਹ ਆਏ ਸੀਗੇ 1988 ਦੇ ਵਿੱਚ। ਭਾਖੜਾ ਦੇ ਜਵਾਬ ਦੇਣ ਕਰਕੇ ਉਹੀ ਹੜ੍ਹ ਆਏ ਸੀਗੇ। ਇਹ ਜਿਹੜੀ ਮੈਂ ਇੱਥੇ ਗੱਲ ਤਾਂ ਕਰਨ ਲੱਗਾ ਕਿਉਂਕਿ ਜਿਹੜੀ ਇਹ ਗੱਲ ਆ, ਇਹ ਜਦੋਂ ਵੀ ਪੰਜਾਬ, ਤੁਸੀਂ ਇਹਦਾ ਇਤਿਹਾਸ ਦੇਖ ਲਓ, 100 ਸਾਲ ਪਿੱਛੇ ਕਿੰਨੇ ਹੜ੍ਹ ਸੀਗੇ ਤੁਸੀਂ ਦੇਖੋ ਤਾਂ। ਇਹ ਜਿਹੜੇ ਡੈਮ, ਮੈਨ ਮੇਡ ਡੈਮ ਆ, ਇਹਨਾਂ ਨੇ ਪੰਜਾਬ ਦੇ ਵਿੱਚ ਜਿਹੜੀ ਆਰਟੀਫਿਸ਼ੀਅਲ ਜਿਹੜੀ ਇੱਥੇ ਫਲੱਡਿੰਗ ਹੋ ਰਹੀ ਆ, ਇਹ ਸਿੱਧੀ ਉੱਥੇ ਇਹ ਡੈਮਾਂ ਕਰਕੇ ਆ। ਤੇ ਡੈਮਾਂ ਦਾ ਅਧਿਕਾਰ 1966 ਰੀਆਰਗਨਾਈਜੇਸ਼ਨ ਐਕਟ ਦੇ ਵਿੱਚ, ਐਕਟ 78, ਐਕਟ 79 ਤੇ ਐਕਟ 80 ਦੇ ਵਿੱਚ ਉਹਦਾ ਅਧਿਕਾਰ ਖੋ ਕੇ ਇਹਨੂੰ ਅਨਕਨਸਟੀਟਿਊਸ਼ਨਲੀ ਵਰਲਡ ਬੈਂਕ ਵੱਲੋਂ ਵੀ ਇਹ ਇਲੀਗਲ ਮੰਨਿਆ ਗਿਆ ਕਿ ਉਹਨਾਂ ਨਾਲ ਪਾਣੀ ਦਾ ਅਧਿਕਾਰ ਜਿਹੜਾ ਇੱਕ ਸਟੇਟ ਸਬਜੈਕਟ ਹੈ ਇੰਡੀਅਨ ਦੀ ਕਨਸਟੀਟਿਊਸ਼ਨ ਦੇ ਵਿੱਚ, ਉਹਨਾਂ ਨੇ ਖੋ ਕੇ ਉਹ ਸੈਂਟਰਲ ਸਰਕਾਰ ਨੂੰ ਦਿੱਤਾ। ਅੱਜ ਤੱਕ ਸੈਂਟਰਲ ਸਰਕਾਰ ਕਵੇ ਤਾਂ ਉਹ ਬਟਨ ਦਬਾ ਸਕਦੇ ਆ ਫਲੱਡ ਗੇਟ ਖੋਲਣ ਨੂੰ, ਉਦੋਂ ਤੱਕ ਨਹੀਂ। ਤਾਂ ਤੁਸੀਂ ਦੇਖੋ ਕਿ ਜਿਸ ਲੈਵਲ ਤੱਕ ਪਾਣੀ ਜਾਂਦਾ ਆ,
ਉਦੋਂ ਤੱਕ ਪੰਜਾਬ ਦਾ ਉੱਥੇ BBM ਬੋਰਡ ਦੇ ਉੱਤੇ ਅਧਿਕਾਰ ਹੀ ਨਹੀਂ ਹੈਗਾ ਕੋਈ। ਪਿਛਲੇ ਸਾਲ ਕਿਸਾਨ ਦੇ ਮੋਰਚਿਆਂ ਤੋਂ ਬਾਅਦ ਉਹਨਾਂ ਨੇ BBM ਬੋਰਡ ਤੋਂ ਪੰਜਾਬ ਦੀ ਜਿਹੜੀ ਨੁਮਾਇੰਦਗੀ ਖੋਲੀ ਸੀਗੀ। ਇਹਦੇ ਵਿੱਚ ਜਿਹੜਾ ਹੁਣ ਭਵਿੱਖ ਕੀ ਆ ਸਾਡਾ, ਉਹਨਾਂ ਨੇ ਇੱਕ ਪੰਜਾਬ ਦੇ ਸਿਰ ਦੇ ਉੱਤੇ ਇੱਕ ਬੰਬ ਰੱਖਿਆ ਆ। ਮੈਂ ਇਹਨੂੰ ਬੰਬ ਹੀ ਕਹਾਂਗਾ, ਕਿਉਂਕਿ ਜਦੋਂ ਮਰਜ਼ੀ ਇਹ ਫਲੱਡ ਗੇਟ ਖੋਲ ਸਕਦੇ ਆ ਤੇ ਜਦੋਂ ਮਰਜ਼ੀ ਇਹ ਪੰਜਾਬ ਨੂੰ ਡੁਬੋ ਸਕਦੇ ਆ। ਇਸ ਤੋਂ ਇਲਾਵਾ ਜੇ ਮੈਂ ਤੁਹਾਨੂੰ, ਕਿਉਂਕਿ ਇਹ ਜਿਹੜੀ ਡੀਟੇਲ ਵੀ ਕੈਨ ਐਕਸਪਲੋਰ ਸਮ ਆਫ ਦਿਸ ਡੀਟੇਲ ਫਰਦਰ ਔਨ, ਬਟ ਸਟਿਲ ਮੈਂ ਚਾਹੁੰਦਾ, ਜਿੱਦਾਂ ਅਗਮਵੀਰ ਸਿੰਘ ਨੇ ਕਿਹਾ ਵੀ ਉੱਥੇ ਕੋਈ ਇਨਫਰਾਸਟ੍ਰਕਚਰ ਹੀ ਹੈ ਨਹੀਂ ਰਿਲੀਫ ਵਾਸਤੇ। ਸਰਕਾਰ ਅਵੇਸਲੀ ਆ ਕਿ is it that they just haven't got the resources or ਚਾਹੁੰਦੇ ਨਹੀਂ, they don't give a damn? ਨਹੀਂ, ਤੁਸੀਂ ਇਹਦੇ ਵਿੱਚ ਇਨ ਡੈਪਥ ਐਨਾਲਿਸਿਸ ਕਰੋ ਨਾ ਕਿ ਕਿੰਨਾ ਫੰਡ ਪੰਜਾਬ ਦੇ ਗਵਰਨਮੈਂਟ ਨੂੰ ਜਾਂਦਾ ਜਿਹੜਾ ਮਿਸਯੂਜ਼ ਹੁੰਦਾ। ਉਹਨਾਂ ਨੇ ਸਟਰੀਟ ਲੈਂਪਸ ਵਾਸਤੇ ਇੱਕ ਫੰਡ ਤਿਆਰ ਕੀਤਾ ਸੀਗਾ, ਜਿਹਦੇ ਕਰਕੇ ਉਹਨਾਂ ਨੂੰ ਬਾਅਦ ਪਤਾ ਲੱਗਾ ਕਿ ਜਿਹਦੇ ਨਾਲ ਉਹਨਾਂ ਨੂੰ ਕੰਟਰੈਕਟ ਦਿੱਤਾ, ਉਹਨਾਂ ਨੇ ਅਰਬਾਂ ਖਰਬਾਂ ਦਾ ਕੰਟਰੈਕਟ ਹੀ ਉਹਨਾਂ ਨੇ ਖਾ ਗਏ। ਇੱਕ ਤਾਂ ਜਿਹੜੀ ਆਕਸੀਜਨ ਟੈਂਕਸ ਦੀ ਗੱਲ ਸੀਗੀ, ਉਹ ਵੀ ਪਤਾ ਨਹੀਂ ਕੰਟਰੈਕਟ ਕਿਹਨਾਂ ਨੂੰ ਦਿੱਤਾ, ਉਹ ਵੀ ਕੋਈ ਖਾ ਗਿਆ, ਕੰਟਰੈਕਟਰ ਕੋਈ ਫਰਾਡ ਕਰ ਗਿਆ। ਏਦਾਂ ਦਾ ਇਹਨਾਂ ਨੇ ਇਨਫਰਾਸਟ੍ਰਕਚਰ 2017 ਤੋਂ ਬਾਅਦ ਇੱਕ ਡਰੇਨੇਜ ਸਿਸਟਮ ਦਾ ਤਿਆਰ ਕੀਤਾ ਸੀਗਾ ਕਿ ਪੰਜਾਬ ਦੇ ਵਿੱਚ ਅਸੀਂ ਡਰੇਨੇਜ ਪਾਵਾਂਗੇ। ਉਹ ਵੀ ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਉਹ ਕਿਉਂ ਨਹੀਂ ਕੰਪਲੀਟ ਹੋਇਆ, ਕਾਹਤੇ ਨਹੀਂ ਕੰਪਲੀਟ ਹੋਇਆ। ਇਨਫਰਾਸਟ੍ਰਕਚਰ ਦੇ ਵਾਸਤੇ ਜਿਹੜੀ ਵੀ ਫੰਡਿੰਗ ਜਾਂਦੀ ਹੈ ਉਹ ਪਤਾ ਕੌਣ ਖਾ ਜਾਂਦਾ ਹੈ, ਕਿੱਥੇ ਜਾਂਦੀ ਆ, ਤੇ ਫਿਰ ਬਾਅਦ ਚ ਸਰਕਾਰ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਸਾਡੇ ਨਾਲ ਇਹ ਕਿਉਂ ਹੋਇਆ। ਦੂਜੀ ਗੱਲ ਜਿਹੜੀ ਇਨਫਰਾਸਟ੍ਰਕਚਰ ਦੀ ਗੱਲ ਹੈ, ਜੋ ਹੋਵੇ ਵੀ, ਜਿਹੜਾ ਪੰਜਾਬ ਦੇ ਵਿੱਚ ਗੱਲ ਆ, ਉੱਥੇ ਜਿਹੜੇ ਦਰਿਆ ਵੀ ਦੇ ਕੰਢੇ ਆ, ਉੱਥੋਂ ਤੋਂ ਰੇਤਾ ਹੀ ਸੰਡ ਮਹਿਫੀ ਚੱਕ ਕੇ ਲੈ ਜਾਂਦੀ ਆ, ਰੇਤਾ ਚੱਕ ਕੇ ਲੋਕ ਲਿਜਾ ਕੇ ਵੇਚ ਦਿੰਦੇ ਆ। ਜਿਹੜੀ ਸਾਡੀ ਉੱਥੇ ਫਲੱਡਿੰਗ ਜ਼ੋਨ ਆ, ਉਹਦੀ ਕੋਈ ਕਲੀਅਰ ਕੱਟ ਨਹੀਂ ਹੈਗੀ। ਸਤਲੁਜ ਇੰਨਾ ਚੌੜਾ ਆ, ਉਹਦੇ ਵਿੱਚ ਲੋਕਾਂ ਨੇ ਘਰ ਵਸਾਏ ਹੋਏ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਦਰਿਆ ਵੀ ਫਲੱਡ ਜ਼ੋਨ ਆ, ਉਹਨਾਂ ਨੇ ਕੋਈ ਦੱਸਿਆ ਹੀ ਨਹੀਂ ਕਿ ਇਹ ਫਲੱਡ ਜ਼ੋਨ ਆ। ਇਹਦੇ ਵਿੱਚ ਜਦੋਂ ਮੈਂ 2019 ਦੇ ਵਿੱਚ ਫਲੱਡ ਹੋਏ ਸੀਗੇ, ਮੈਂ ਇੱਕ ਟੈਲੀ ਚੈਨਲ ਦੇ ਉੱਤੇ ਹੀ ਆਪਣੇ ਸਟੇਟਮੈਂਟ ਦਿੱਤੀ ਸੀ ਕਿ ਅਸੀਂ 17 ਅਰਬ ਰੁਪਇਆ ਇੱਥੋਂ ਬਾਹਰੋਂ ਭੇਜਿਆ ਉੱਥੇ ਏਡ ਵਾਸਤੇ। ਉਹਦੇ ਵਿੱਚ 2 ਅਰਬ ਹੀ ਆਪਣੇ ਦਰਿਆਵਾਂ ਦੇ ਕੰਢੇ ਪੱਕੇ ਕਰਨ ਨੂੰ ਲਾਇਆ ਹੁੰਦਾ ਤਾਂ ਮੁੜ ਕੇ ਆ ਜਾ ਹਾਲ ਨਹੀਂ ਹੋਣਾ ਸੀਗਾ। ਪਰ ਸਾਨੂੰ ਹੀ ਲਾਣਾ ਪੈ ਰਿਹਾ। ਸਰਕਾਰ ਕਿਉਂ ਨਹੀਂ ਇਹ ਆਪਣਾ ਸੋਚਦੀ, ਆਪਣੇ ਬਜਟ ਦੇ ਵਿੱਚ ਉਹ ਕਾਹਤੇ ਨਹੀਂ ਸੋਚਦੀ ਕਿ ਅਸੀਂ ਪ੍ਰੀਵੈਂਟਿਵ ਮੈਜਰ ਪਰਹੇਜ਼ ਕਰੀਏ। ਪਰਹੇਜ਼ ਦੇ ਨਾਲ ਅਸੀਂ ਬਾਅਦ ਵਿੱਚ ਫਿਰ 10 ਸਾਲਾਂ ਨੂੰ ਅਸੀਂ ਉੱਥੇ ਬੈਠੇ ਹੋਣਾ ਕਿ ਸਾਨੂੰ ਫੇਰ ਆ ਗਿਆ। ਆਪਾਂ ਉੱਥੇ ਆਉਂਗੇ ਗੁਰਪ੍ਰੀਤ, ਕਿਉਂਕਿ ਜਿੱਦਾਂ ਅੱਜ ਕੱਲ੍ਹ ਅਪੀਲਾਂ ਬੜੀਆਂ ਚੱਲਦੀਆਂ ਜੀ, ਸਾਨੂੰ ਲੰਗਰ ਲਾਉਣੇ ਚਾਹੀਦੇ, ਤੇ ਇੱਥੇ ਵੀ ਆਪਾਂ ਗੱਲ ਕਰਦੇ ਹਾਂ। ਹਾਂਜੀ ਹਰਜਿੰਦਰ, ਮੈਂ ਤੁਹਾਡੇ ਵੱਲ ਆਉਣੀ ਆ। ਜਦੋਂ ਆਪਾਂ ਡਿਜ਼ਾਸਟਰ ਦੀ ਗੱਲ ਕਰਦੇ ਆਪਾਂ ਜ਼ਿਆਦਾ ਫੋਕਸ ਫਿਜ਼ੀਕਲੀ ਕਰਦੇ ਹਾਂ, ਡੈਮੇਜ ਕੀ, ਪ੍ਰਾਪਰਟੀ ਨੂੰ ਕੀ ਹੋਇਆ, ਲੋਕਾਂ ਨੂੰ ਤੇ ਐਨੀਮਲਸ ਨੂੰ ਕੀ ਹੋਇਆ, ਤਾਂ ਆਪਾਂ ਜਿਹੜੀ ਮੈਂਟਲ ਹੈਲਥ ਹੈ ਉਹਦੀ ਨੀਡਸ ਲੋਕਾਂ ਨੂੰ ਉਹਦੇ ਵਿੱਚ ਧਿਆਨ ਥੋੜਾ ਘੱਟ ਦਿੱਤੇ। ਮੈਂ ਕਹਿੰਦੀ, ਤੁਸੀਂ ਕੀ ਕਹਿੰਦੇ ਇਹਦੇ ਬਾਰੇ? ਹਾਂਜੀ, ਸੋ ਜ਼ਿਆਦਾ ਕਰਕੇ ਫਿਜ਼ੀਕਲ ਜਿਹੜੇ ਹੁਣ ਇਮੀਡੀਏਟਲੀ ਹੁਣ ਜਿਹੜੀ ਲੋੜ ਆ ਉੱਥੇ ਪੰਜਾਬ 'ਚ ਲੋਕਾਂ ਨੂੰ ਉਹ ਹੈਗੇ ਆ ਫਿਜ਼ੀਕਲ ਡਿਜ਼ੀਜ਼ ਕੰਟਰੋਲ ਕਰਨ ਨੂੰ। ਆਈ ਥਿੰਕ 5 Rivers ਟੀਮ ਨੇ ਰਿਪੋਰਟ ਲਿਖੀ ਸੀ, ਉਹ ਤੇ ਪੋਸਟ ਕੀਤੀ ਸੀ ਔਨ ਪਬਲਿਕ ਹੈਲਥ ਗਾਈਡਲਾਈਨਸ। ਉਹਨਾਂ ਦੇ ਵੀ ਰਿਪੋਰਟਸ ਹੈਗੀਆਂ ਆ ਇੰਡੀਆ ਦੇ ਵਿੱਚ, ਪਬਲਿਕ ਹੈਲਥ ਗਾਈਡਲਾਈਨਸ ਜਿੱਦਾਂ ਇੱਥੇ ਹੁੰਦੀਆਂ ਆ, ਬਟ ਸ਼ਾਇਦ ਕਈ ਲੋਕਾਂ ਨੂੰ ਪਤਾ ਨਹੀਂ ਹੋਵੇਗਾ ਕਿ ਪੰਜਾਬੀ ਆਉਂਦੀ ਆ, ਇੰਗਲਿਸ਼ ਨਹੀਂ ਆਉਂਦੀ। ਸੋ ਇਸ ਸਹੂਲਤਾਂ ਹੈਗੀਆਂ ਆ ਤਾਂ ਰਿਪੋਰਟਸ ਬਣ ਰਹੀਆਂ ਆ, ਪਰ ਲੱਗਦਾ ਪਬਲਿਕ ਨੂੰ ਉਹਦੀ ਬੈਨੀਫਿਟ ਨਹੀਂ ਪਤਾ ਲੱਗ ਰਿਹਾ ਐਟ ਦ ਮੋਮੈਂਟ। ਸੋ ਇੱਦਾਂ ਦੀਆਂ ਚੀਜ਼ਾਂ ਜਿੱਦਾਂ ਡਰਾਊਨਿੰਗ, ਜਿੱਦਾਂ ਪਾਣੀ ਦੀ ਮੈਨੇਜਮੈਂਟ ਕਰਨਾ, ਲੋਕੀ ਡੁੱਬ ਰਹੇ ਆ, ਇਨਫੈਕਸ਼ਨ ਕੰਟਰੋਲ ਉਹ ਜ਼ਿਆਦਾ ਇਮੀਡੀਏਟਲੀ ਆ, ਇਨਫੈਕਸ਼ਨ ਕੰਟਰੋਲ, ਆਜ਼ਮਾ, ਇੱਦਾਂ ਦੀਆਂ ਚੀਜ਼ਾਂ। ਫਿਰ ਬਾਅਦ ਦੇ ਵਿੱਚ ਜਿੱਦਾਂ ਸਾਈਕੋਲੋਜਿਕਲੀ ਕਹਿੰਦੇ ਹੁੰਦੇ ਆ, ਮਹੀਨੇ ਕੁ ਬਾਅਦ ਪਹਿਲਾਂ ਤਾਂ ਅਕਿਊਟ ਸਟ੍ਰੈਸ ਜ਼ਿਆਦਾ ਕਰਕੇ ਲੋਕਾਂ ਨੂੰ ਹੁੰਦੀ, ਪਰ ਆਪਣੇ ਕਈ ਸਿੱਖ ਲੋਕ ਜਿੱਦਾਂ ਆਪਣੇ ਆਪ ਦੀ ਲੁੱਕ ਆਫਟਰ ਕਰਨਾ ਚਾਹੁੰਦੇ, ਕਾਫੀ ਰੈਜ਼ੀਲੀਐਂਟ ਵੀ ਹੈਗੇ ਆ। ਸੋ ਇਹ ਨਹੀਂ ਬਸ ਸਾਰਿਆਂ ਨੂੰ ਦਿਮਾਗ ਉੱਤੇ ਅਸਰ ਪੈਣਾ, ਏਦਾਂ ਵੀ ਕਈ ਲੋਕ ਆ ਜਿਨ੍ਹਾਂ ਨੂੰ ਨਹੀਂ ਪੈਂਦਾ, ਪਰ ਜਿਨ੍ਹਾਂ ਨੂੰ ਹੁੰਦਾ ਉਹਨਾਂ ਨੂੰ ਜ਼ਿਆਦਾ PTSD ਹੁੰਦਾ, ਪੋਸਟ ਟਰਾਮੈਟਿਕ ਸਟ੍ਰੈਸ ਡਿਸਆਰਡਰ। ਪਰ ਕਈ ਵਾਰੀ ਮਿਸਡਾਇਗਨੋਜ਼ ਕਰਦੇ ਪਏ ਡਿਪਰੈਸ਼ਨ ਆ ਜਾਂ ਏਦਾਂ, ਜਾਂ ਜ਼ਿਆਦਾ ਦਵਾਈਆਂ ਦੇ ਦਿੰਦੇ ਜਦੋਂ ਥੈਰੇਪੀ ਵੀ ਕੰਮ ਕਰ ਸਕਦੀ ਆ। ਸੋ ਇਹ ਇਮੀਡੀਏਟਲੀ ਨਹੀਂ, ਬਟ 6 ਵੀਕਾਂ ਬਾਅਦ ਜਾਂ 2 ਮਹੀਨੇ ਬਾਅਦ ਫਿਰ ਵੀ ਜਿੱਦਾਂ ਸਿੰਪਟਮਸ ਹੋਵੇ PTSD ਦੇ, ਉਹਦੇ ਲਈ ਥੈਰੇਪਿਸਟ ਦੀ ਲੋੜ ਆ, ਮੇਬੀ ਫਰਮ ਇੰਗਲੈਂਡ ਔਰ ਅਮਰੀਕਾ, ਡਿਫਰੈਂਟ ਕਰਕੇ ਕਈ ਇਹ ਸਹੂਲਤਾਂ ਜਿੱਦਾਂ ਫ੍ਰੀ ਆ ਆਪਣੇ ਇੰਗਲੈਂਡ ਦੇ ਵਿੱਚ, ਅਮਰੀਕਾ 'ਚ ਵੀ ਪੈਸੇ ਦੇਣੇ ਪੈਂਦੇ ਆ। ਅਸੀਂ ਪੰਜਾਬੀ ਥੈਰੇਪਿਸਟ ਇਕੱਠੇ ਹੋ ਕੇ ਜਿੱਦਾਂ ਵੋਲੰਟਰੀ 2-3 ਘੰਟੇ ਵੀਕ ਦੇ ਵਿੱਚ ਆਫਰ ਕਰ ਸਕਦੇ ਆ, ਐਂਡ ਇੰਡੀਅਨ ਜਿਹੜੇ ਫਲੱਡ ਵਿਕਟਿਮਸ ਆ ਉਹਨਾਂ ਦੀ ਹੈਲਪ ਕਰ ਸਕਦੇ ਆ।
ਸੋ ਬੇਸਿਕਲੀ ਤੁਸੀਂ ਕਹਿੰਦੇ ਵੀ ਜਿਹੜਾ ਇੰਪੈਕਟ ਹੈ ਟਰਾਮਾ ਬਹੁਤ ਹੁੰਦਾ ਆ, ਬਿਕਾਜ਼ ਜਦੋਂ when you lose your livelihood you lose everything ਸਾਈਕੋਲੋਜੀਕਲ ਬਹੁਤ ਬੜੀ ਗੱਲ ਆ। ਠੀਕ ਹੈ, ਮੈਂ ਨਾ ਸਾਡੇ ਨਾਲ ਭਾਈ ਸਵਰਨਜੀਤ ਸਿੰਘ ਵੀ ਚੰਡੀਗੜ੍ਹ ਤੋਂ, ਜੋ ਆਪ ਨੂੰ ਪਤਾ ਹੈ NGO is working with the serve Humanity Serve God Charitable Trust, ਉਹਨਾਂ ਨੇ ਜੁੜਨਾ ਸੀ ਨਾਲ, ਪਰ ਉਹ ਜੁੜ ਨਹੀਂ ਸਕੇ। ਪਰ ਆਪਾਂ ਉਹਨਾਂ ਦਾ ਮੈਸੇਜ ਤੁਹਾਨੂੰ ਜ਼ਰੂਰ ਸੁਣਾਓਗੇ, ਤਾਂ ਉਹਨਾਂ ਨੇ ਕਾਫੀ ਇਹਦੇ ਬਾਰੇ ਵੀ ਡਿਟੇਲ ਦਿੱਤੀ। ਹਾਂਜੀ ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਜੋ ਲੱਗਦਾ ਹੈ ਰੀਜ਼ਨ ਕਿ ਵੀ ਪੰਜਾਬ ਦੇ ਵਿੱਚ ਫਲੱਡਸ ਦਾ ਇੰਪੈਕਟ ਇੰਨਾ ਜ਼ਿਆਦਾ ਕਿਉਂ ਹੋ ਰਿਹਾ, ਕਿਉਂਕਿ ਕਦੀ ਵੀ ਪੰਜਾਬ ਦੇ ਵਿੱਚ ਜਾਂ ਆਲ ਓਵਰ ਇੰਡੀਆ ਕਹਿ ਲਓ ਕਿ ਵੀ ਕਦੀ ਵੀ ਫਲੱਡ ਮੈਨੇਜਮੈਂਟ ਜਾਂ ਡਿਜ਼ਾਸਟਰ ਮੈਨੇਜਮੈਂਟ ਨੂੰ ਸੀਰੀਅਸਲੀ ਨਹੀਂ ਲਿੱਤਾ ਜਾਂਦਾ। ਜਿਵੇਂ ਸਕੂਲਾਂ ਦੇ ਵਿੱਚ ਜਾਂ ਫਿਰ ਪਬਲਿਕ ਸਕੂਲ, ਸਾਡੇ ਜਿਹੜੇ ਕਹਿ ਲਓ ਕਿ ਚੰਡੀਗੜ੍ਹ ਦੇ ਸਕੂਲ ਹੈਗੇ ਆ, ਉੱਥੇ ਬੱਚਿਆਂ ਨੂੰ ਨਾ ਡਿਜ਼ਾਸਟਰ ਮੈਨੇਜਮੈਂਟ ਔਰ ਮਤਲਬ ਡਿਜ਼ਾਸਟਰ ਮੈਨੇਜਮੈਂਟ ਜਾਂ ਫਾਇਰ ਦੇ ਵਿੱਚ ਜਾਂ ਇੱਦਾਂ ਦੀ ਸਿਚੁਏਸ਼ਨਸ ਦੇ ਵਿੱਚ ਕਿਵੇਂ ਰਿਐਕਟ ਕਰਨਾ ਚਾਹੀਦਾ, ਕੀ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ, ਉਹਦੀ ਐਜੂਕੇਸ਼ਨ ਦਿੱਤੀ ਜਾਂਦੀ ਬਹੁਤ ਹੀ ਮਿਨੀਮਲ ਸਕੇਲ ਦੇ ਉੱਤੇ। ਤੇ ਜਾਪਾਨ ਵਗੈਰਾ, ਚਾਈਨਾ, ਕੈਨੇਡਾ, ਜਿੱਥੇ ਨਾ ਪ੍ਰੈਕਟਿਸ ਕੀਤਾ ਜਾਂਦਾ, ਬੜਾ ਜ਼ਰੂਰੀ ਹੁੰਦਾ। ਉਹਨਾਂ ਦਾ ਇੱਕ ਫੰਡ ਹੁੰਦਾ ਅਬਾਊਟ ਡਿਜ਼ਾਸਟਰ ਮੈਨੇਜਮੈਂਟ ਔਰ ਇਹ ਸਾਰੀ ਚੀਜ਼ਾਂ। ਔਰ ਪਿੰਡਾਂ ਦੇ ਵਿੱਚ ਡਿਜ਼ਾਸਟਰ ਮੈਨੇਜਮੈਂਟ ਨੂੰ ਲੈ ਕੇ ਕੋਈ ਐਜੂਕੇਸ਼ਨ ਨਹੀਂ ਹੈ। ਸਾਰੇ ਆਪਣੀ ਖੇਤੀ 'ਚ ਲੱਗੇ ਹੋਏ ਨੇ ਤੇ ਰੋਡਾਂ ਬਣੀ ਜਾ ਰਹੀਆਂ। ਰੋਡਾਂ ਦੇ ਲੈਵਲ ਜਿਹੜੇ ਆ, ਰੋਡ ਦਾ ਜਿਹੜਾ ਹਾਈਵੇ ਦਾ ਲੈਵਲ ਹੈ ਉਹ ਖੇਤ ਨਾਲੋਂ ਉੱਚਾ ਹੈ, ਤੇ ਸਾਰਾ ਪਾਣੀ ਖੇਤ ਦੇ ਵਿੱਚ ਆ ਕੇ ਰੁਕਦਾ ਹੈ ਨਾ। ਕੋਈ ਪ੍ਰੋਪਰ ਡਰੇਨੇਜ ਨਹੀਂ ਹੈਗੀ। ਜਿਹੜੀ ਚੰਡੀਗੜ੍ਹ ਦੀ ਸੜਕਾਂ ਹੈਗੀਆਂ ਉਹਨਾਂ ਦੇ ਵਿੱਚ ਸੀਵਰੇਜ ਦਿੱਤਾ ਜਾਂਦਾ ਸਾਈਡਾਂ ਤੇ, ਔਰ ਢਲਾਨ ਦਿੱਤੀ ਜਾਂਦੀ ਹੈ ਇੱਕ ਪਾਸੇ ਕਿ ਜੇ ਜਿਹੜਾ ਪਾਣੀ ਵੀ ਹੈਗਾ ਉਹ ਵਿੱਚ ਖੜਾ ਨਾ ਹੋਏ, ਢਲਾਨ ਵਾਲੇ ਪਾਸੇ ਉਤਰ ਕੇ ਤੇ ਸੀਵਰੇਜ ਦੇ ਵਿੱਚ ਚਲਾ ਜਾਏ। ਪਿੰਡਾਂ ਦੇ ਵਿੱਚ ਕੋਈ ਸੀਵਰੇਜ ਨਹੀਂ ਹੈਗੀ, ਚਾਰੋਂ ਪਾਸੇ ਖੇਤਾਂ ਦੇ ਵਿੱਚੋਂ ਹਾਈਵੇ ਦੀ ਸੜਕ ਨਿਕਲ ਰਹੀ ਹੈ। ਤੇ ਉਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਨਿਗਲੈਕਟ ਕੀਤੀਆਂ ਜਾ ਰਹੀਆਂ ਕਿ ਕੋਈ ਡਿਜ਼ਾਸਟਰ ਜੇ ਕੁਛ ਹੋਏਗਾ ਤੇ ਉਹਦੀ ਕੋਈ ਐਜੂਕੇਸ਼ਨ ਨਹੀਂ ਹੈ। ਕਿਸਾਨ ਵੀ ਇਸ ਚੀਜ਼ ਨੂੰ ਸੀਰੀਅਸਲੀ ਇਸ ਕਰਕੇ ਨਹੀਂ ਲੈਂਦਾ ਕਿਉਂਕਿ ਕਿਸੇ ਨੂੰ ਅਵੇਅਰਨੈਸ ਹੀ ਨਹੀਂ ਹੈ ਕਿ ਵੀ ਏਦਾਂ ਦਾ ਕੁਛ ਜੇ ਕੁਛ ਹੋਏਗਾ ਤੇ ਉਹਦੇ ਵਿੱਚ ਕਿਵੇਂ ਮੈਨੇਜ ਕਰਨਾ ਹੈ, ਕਿਵੇਂ ਰਿਐਕਟ ਕਰਨਾ ਹੈ, ਕੀ ਚੀਜ਼ਾਂ ਹੋਣੀਆਂ ਚਾਹੀਦੀਆਂ। ਹੁਣ ਤੁਸੀਂ ਦੇਖ ਲਓ ਕਿ ਪਿੰਡਾਂ ਦੇ ਵਿੱਚ, ਈਵਨ ਕਿ ਸ਼ਹਿਰਾਂ ਦੇ ਵਿੱਚ ਬੋਟਸ ਨਹੀਂ ਹੈਗੀਆਂ, ਲਾਈਫ ਜੈਕਟਸ ਨਹੀਂ ਹੈਗੇ, ਰੈਸਕਿਊ ਜਾਂ ਡਿਜ਼ਾਸਟਰ ਮੈਨੇਜਮੈਂਟ ਵਾਸਤੇ ਜਿਹੜੀ ਇਕੁਇਪਮੈਂਟ ਹੁੰਦੀ ਹੈ ਉਹ ਹੀ ਨਹੀਂ ਪ੍ਰੈਜ਼ੈਂਟ। ਉਹ ਵੀ ਬਾਹਰੋਂ ਮੰਗਾਈ ਜਾ ਰਹੀ ਹੈ, ਉਹ ਵੀ ਖਰੀਦੀ ਜਾ ਰਹੀ ਹੈ। ਉਹ ਵੀ ਮਤਲਬ ਜਿਹੜੀ ਦੁਕਾਨਾਂ ਹੁੰਦੀਆਂ ਫਾਇਰ ਵਾਲੀਆਂ ਜਾਂ ਏਦਾਂ, ਉਹਨਾਂ ਦਾ ਇੱਕ ਬਿਜ਼ਨਸ ਬਣ ਰਿਹਾ ਮਤਲਬ ਪੰਜਾਬ ਦੇ ਵਿੱਚ। ਤੇ ਇਹ ਬਹੁਤ ਹੀ ਕਹਿ ਲਓ ਕਿ ਵੀ ਬੇਵਕੂਫੀ ਵਾਲੀ ਚੀਜ਼ ਹੈਗੀ ਕਿ ਵੀ ਸਰਕਾਰ ਦੇ ਕੋਲ ਇਹਨਾਂ ਚੀਜ਼ਾਂ ਦੇ ਉੱਤੇ ਕੁਛ ਹੈ ਹੀ ਨਹੀਂ ਕਰਨ ਨੂੰ। ਈਵਨ ਕਿ ਲੋਕਾਂ ਦੇ ਘਰਾਂ ਦੇ ਵਿੱਚ ਫਾਇਰ ਐਕਸਟਿੰਗੁਇਸ਼ਰ ਵੀ ਨਹੀਂ ਹੁੰਦੇ ਪਿੰਡਾਂ ਦੇ ਵਿੱਚ, ਹੈ ਨਾ। ਮਤਲਬ ਉਹੀ ਹੈ ਨਾ ਕਿ ਵੀ ਥਾਟ ਪ੍ਰੋਸੈਸ ਹੀ ਨਹੀਂ ਹੈਗਾ ਕਿ ਕੋਈ ਡਿਜ਼ਾਸਟਰ ਆਏਗਾ ਤੇ ਉਹਨੂੰ ਕਿਵੇਂ ਰਿਐਕਟ ਕਰਨਾ, ਕਿਵੇਂ ਉਹਦੇ ਵਿੱਚ ਮਤਲਬ ਆਪਣੇ ਆਪ ਨੂੰ ਕਿਸ ਤਰ੍ਹਾਂ ਪ੍ਰੀਪੇਅਰ ਕਰਨਾ। ਤੇ ਇਹ ਬਹੁਤ ਵੱਡਾ ਲੈਕ ਹੈਗਾ ਮਤਲਬ, ਤਾਂ ਹੀ ਇਹ ਸਾਰੀ ਚੀਜ਼ਾਂ ਦੇਖਣੀਆਂ ਪੈਂਦੀਆਂ ਸਾਨੂੰ। ਹੁਣ ਸਾਊਥ ਦੇ ਵਿੱਚ ਔਰ ਜੰਮੂ ਕਸ਼ਮੀਰ ਦੇ ਵਿੱਚ, ਉੱਥੇ ਜੰਮੂ ਕਸ਼ਮੀਰ ਦੇ ਵਿੱਚ ਕਿੰਨੀ ਜ਼ਿਆਦਾ ਮੈਂਟੈਲਿਟੀ ਜਿਹੜੀ ਹੈ ਉਹ ਡਿਜ਼ਾਸਟਰ ਮੈਨੇਜਮੈਂਟ ਦੇ ਉੱਤੇ ਕੰਮ ਕਰਦੀ ਹੈ। ਉਹ ਹਮੇਸ਼ਾ ਕੁਛ ਨਾ ਕੁਛ ਚੀਜ਼ਾਂ ਸਟੋਰ ਕਰਕੇ ਰੱਖਦੇ ਆ, ਉਹ ਹਮੇਸ਼ਾ ਪ੍ਰੀਪੇਅਰਡ ਹੁੰਦੇ ਆ। ਫੈਮਿਲੀ ਜਿਹੜੀਆਂ ਹੁੰਦੀਆਂ ਆਪਣੇ ਆਪ ਸੰਪੂਰਨ ਹੁੰਦੀਆਂ ਜੰਮੂ ਕਸ਼ਮੀਰ ਦੇ ਵਿੱਚ, ਈਵਨ ਸਾਊਥ ਦੇ ਵਿੱਚ। ਉਹਨਾਂ ਨੂੰ ਪਤਾ ਹੁੰਦਾ ਕਿ ਵੀ ਜੇ ਕੋਈ ਸਿਚੁਏਸ਼ਨ ਹੋਏਗੀ ਤੇ ਈਵਨ ਜੰਮੂ ਐਂਡ ਕਸ਼ਮੀਰ ਦੇ ਵਿੱਚ 6 ਮਹੀਨੇ ਦਾ ਰਾਸ਼ਨ ਜਿਹੜਾ ਹੈਗਾ, ਮੇਰੇ ਫਰੈਂਡਸ, ਕਾਲਜ ਫਰੈਂਡਸ ਦੱਸਦੇ ਕਿ ਉਹ 6 ਮਹੀਨੇ ਦਾ ਰਾਸ਼ਨ ਹਮੇਸ਼ਾ ਸਟੋਰ ਕਰਕੇ ਰੱਖਦੇ, ਹਮੇਸ਼ਾ ਸਟੋਰ ਕਰਕੇ ਰੱਖਦੇ ਆ। ਉਹ ਕਦੀ ਵੀ ਡਿਪੈਂਡ ਨਹੀਂ ਕਰਦੇ ਕਿ ਸਰਕਾਰ ਆ ਕੇ ਮਦਦ ਕਰੇਗੀ ਜਾਂ ਕੁਛ ਕਰੇਗੀ। ਉਹਨਾਂ ਨੇ ਹਥਿਆਰ ਵੀ ਰੱਖੇ ਹੁੰਦੇ ਨੇ, ਉਹ ਫੁੱਲ ਪ੍ਰੀਪੇਅਰਡ ਹੁੰਦੇ ਆ ਫॉर ਆਲ ਸੌਰਟਸ ਆਫ ਥਿੰਗਸ। ਸੋ ਇਹ ਚੀਜ਼ ਮੈਨੂੰ ਲੱਗਦਾ ਕਿ ਆਪਣੇ ਆਪ ਸੰਪੂਰਨ ਨਹੀਂ ਹੈਗੀਆਂ ਫੈਮਲੀਜ਼ ਪਿੰਡਾਂ ਦੇ ਵਿੱਚ, ਬਹੁਤ ਜ਼ਿਆਦਾ ਡਿਪੈਂਡੈਂਟ ਹੈਗੀਆਂ। ਹਾਂਜੀ ਬਿਲਕੁਲ। ਮੈਂ ਗੁਰਪ੍ਰੀਤ, ਮੈਂ ਤੁਹਾਡੇ ਤੋਂ ਆਉਣਾ ਕਰਕੇ ਇੱਥੇ ਥੋੜਾ ਜਿਹਾ ਤੁਹਾਨੂੰ ਦੱਸਿਆ ਵੀ ਬੇਸਿਕਲੀ ਜਿੱਦਾਂ ਆਪਾਂ ਇੰਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ, ਉੱਥੇ ਈਵਨ ਸਿਵਲ ਲੈਵਲ ਤੇ ਵੀ ਕੋਈ ਹੈ ਨਹੀਂ ਵੀ ਜੇ ਕੋਈ ਦਾਦਾ ਹੜ੍ਹ ਆ ਜਾਂਦਾ, ਜੋ ਕੋਈ ਏਡੀ ਵੱਡੀ ਗੱਲ ਹੋ ਜਾਂਦੀ ਤਾਂ ਉੱਥੇ ਕੋਈ ਹੈ ਹੀ ਨਹੀਂ, ਟ੍ਰੇਨਿੰਗ ਹੀ ਹੈ ਨਹੀਂ, ਕੋਈ ਅਵੇਅਰਨੈਸ ਹੈ ਨਹੀਂ। ਪਰ ਮੈਂ ਨਾ ਗੁਰਪ੍ਰੀਤ, ਆਪਾਂ ਜਿਹੜੀ ਦੂਜੀ ਵੀਡੀਓ ਤੁਸੀਂ ਬਣਾਈ ਉਹ ਕਿਉਂਕਿ ਉਹਦੇ ਤੇ
ਸਤਲੁਜ ਦੇ ਬਾਰੇ ਥੋੜਾ ਬਹੁਤਾ ਦੱਸਿਆ ਗਿਆ, ਉਹ ਆਪਾਂ ਵੀਡੀਓ ਚਲਾਉਂਦੇ, ਫਿਰ ਉਸ ਤੋਂ ਬਾਅਦ ਫਿਰ ਤੁਸੀਂ ਆ ਜਿਓ ਤਾਂ ਵੀ ਕੈਨ ਲੁੱਕ ਐਟ ਸਮ ਆਫ ਦ ਸਟਰਕਚਰਲ ਇਸ਼ੂਜ਼ ਐਸ ਵੈਲ। ਹਾਂਜੀ, ਹੁਣ ਆਪਾਂ ਵੀਡੀਓ ਦੇਖਦੇ ਹਾਂ। ਹਾਂਜੀ, ਸੋ ਇਹ ਥੋੜਾ ਜਿਹਾ ਸਾਨੂੰ ਸਤਲੁਜ ਦੇ ਬਾਰੇ ਦੱਸਿਆ ਗਿਆ। ਗੁਰਪ੍ਰੀਤ, ਮੈਂ ਮੁੜ ਕੇ ਤੁਹਾਡੇ ਤੋਂ ਆਉਂਗਾ। ਸੋ ਯੂ ਕਵਰਡ ਸਮ ਆਫ ਦ ਪੁਆਇੰਟ, ਪਰ ਭਾਰਤ ਜਿਹੜਾ ਮੁਲਕ ਆ, ਉੱਥੇ ਬਹੁਤ ਲੋਕੀ ਸੁਪਰਸਟੀਸ਼ੀਅਸ ਆ, ਤੇ ਉਹਦੇ ਨਾਲ ਇੱਕ ਵੱਡੀ ਪ੍ਰੋਬਲਮ ਹੁੰਦੀ ਆ ਵੀ ਜਦੋਂ ਕੋਈ ਡਿਜ਼ਾਸਟਰ ਹੁੰਦਾ, ਕਹਿੰਦੇ ਜੀ ਇਹ ਰੱਬ ਦਾ ਕੀਤਾ ਆ, ਇਜ਼ ਦਿਸ ਐਨ ਐਕਟ ਆਫ ਗੋਡ ਐਂਡ ਦੇਅਰਫੋਰ ਵੀ ਜਸਟ ਇਹ ਭਾਣਾ ਮੰਨਣਾ ਚਾਹੀਦਾ, ਔਰ ਇਜ਼ ਰੀਅਲੀ ਸਮਥਿੰਗ ਅਦਰ, ਇਜ਼ ਇਟ ਰੀਅਲੀ ਮਨ ਮੇਡ ਪ੍ਰੋਬਲਮ? ਦੇਖੋ, ਇੱਕ ਤਾਂ ਗੱਲ ਹੈਗੀ ਹੈ ਕਿ ਜੋ ਵੀ ਇਸ ਦੁਨੀਆ ਤੇ ਹੁੰਦਾ ਉਹ ਤਾਂ ਹੁਕਮ ਦੇ ਅੰਦਰ ਆ, ਇਹ ਤਾਂ ਇੱਕ ਗੱਲ ਹੈ। ਦੂਜੀ ਪਰ ਮਹਾਰਾਜ ਕਹਿੰਦੇ ਵਕਤ ਵਿਚਾਰੇ ਸੋ ਬੰਦਾ ਹੋਏ, ਕਿ ਸਾਨੂੰ ਵਕਤ ਦੇ ਵਿੱਚ ਵੀ ਵਿਚਾਰਨਾ ਪੈਣਾ ਕਿ ਅਸਲ ਦੇ ਵਿੱਚ ਇਹਦੇ ਵਿੱਚ ਕੀ ਸਰਕਾਰ ਦੀ ਕੋਈ ਚਾਲ ਹੋ ਸਕਦੀ ਹੈ, ਕਿ ਅਸੀਂ ਇਹ ਤਾਂ ਨਹੀਂ ਹੈਗਾ ਕਿ ਹਰੇਕ ਗੱਲ ਅਸੀਂ ਭਾਣਾ ਮੰਨ ਕੇ ਚੱਲੀਏ, ਫਿਰ ਤਾਂ ਜੋ ਵੀ ਸਾਡੇ ਇਤਿਹਾਸ ਦੇ ਵਿੱਚ ਹੋਇਆ ਸੀ ਉਹਨੂੰ ਭਾਣਾ ਮੰਨ ਕੇ ਚੱਲੀਏ ਤੇ ਫਿਰ ਅਸੀਂ ਅੱਗੇ ਕਿੱਦਾਂ ਚੱਲਾਂਗੇ। ਇਹਨੂੰ ਸਾਨੂੰ ਜਿਹੜੀਆਂ ਰਣਨੀਤੀਆਂ ਪੰਜਾਬ ਦੇ ਨਾਲ ਜਿਹੜੀਆਂ ਅਪਣਾਈਆਂ ਜਾਂਦੀਆਂ ਕਿ ਪਹਿਲਾਂ ਇਹਨਾਂ ਦੀ ਨਸਲਕੁਸ਼ੀ ਕਰੋ, ਇਹਨਾਂ ਨੂੰ ਨਸ਼ਿਆਂ ਤੇ ਲਾਓ, ਇਹਨਾਂ ਨੂੰ ਕੈਂਸਰ ਦੀ ਬਿਮਾਰੀਆਂ ਨਾਲ ਮਾਰੋ, ਇਹਨਾਂ ਨੂੰ ਨਪੁੰਸਕ ਬਣਾਓ, ਇਹਨਾਂ ਜਿੰਨਾ ਵੀ ਪੰਜਾਬ ਦੇ ਉੱਤੇ ਵਾਰ ਹੋ ਰਿਹਾ ਇਹ ਇੱਕ ਵਾਰ ਆ। ਮੈਂ ਤਾਂ ਇਹਨੂੰ ਇੱਕ ਵਾਰ ਸਮਝਦਾ। ਚਲੋ ਇਹਦੇ ਵਿੱਚ ਕੋਈ ਕੁਦਰਤੀ ਸਾਧਨ ਵੀ ਆ, ਜੇ ਕੁਦਰਤੀ ਪ੍ਰੋਬਲਮ ਵੀ ਹੈ ਕਿ ਜਿੱਦਾਂ ਕੁਦਰਤੀ ਹੀ ਜਿਹੜੀ ਆਪਣੀ ਵੈਸਟਰਨ ਡਿਸਟਰਬੈਂਸਿਸ, ਜਿਹੜੀ ਤੁਸੀਂ ਕਹਿ ਸਕਦੇ ਟ੍ਰੋਪੀਕਲ ਵਿੰਡਸ ਜਿਹੜੀਆਂ ਮੈਡੀਟਰੇਨੀਅਨ ਤੋਂ ਆ ਕੇ ਹਿਮਾਲਯਨ ਦੇ ਵਿੱਚ ਜਦੋਂ ਕੰਡੈਂਸ ਹੋ ਕੇ ਉੱਥੇ ਮੀਂਹ ਪੈਂਦਾ ਆ, ਇਹ ਤਾਂ ਇੱਕ ਨੈਚੁਰਲ ਫੀਨੋਮੀਨਾ ਆ ਕਿ ਸਾਡੇ ਦੁਨੀਆ ਦੇ ਵਿੱਚ ਸਾਡਾ ਹੁਣ ਗਲੋਬਲ ਵਾਰਮਿੰਗ ਕਰਕੇ ਜਾਂ ਹੋਰ ਕਲਾਈਮੇਟ ਚੇਂਜ ਕਰਕੇ ਸਾਡਾ ਮੀਂਹ ਹੋਰ ਪੈਣਾ ਆ। ਪਰ ਜਿਹੜਾ ਭਾਖੜਾ ਡੈਮ ਆ, ਜਿਹੜੀ ਇਹਦੀ ਕੰਸਟਰਕਸ਼ਨ ਆ, ਇਹਦਾ ਜਿਹੜਾ ਸਾਰਾ ਕੁਝ ਇਹਦੇ ਜਿਹੜੇ ਆਸ-ਪਾਸ ਜਿਹੜਾ ਸਾਰਾ ਕੁਝ ਇਹਦਾ ਆ ਨਾ, ਉਹ ਪੰਜਾਬ ਦੇ ਨੁਕਸਾਨ ਵਾਸਤੇ ਬਣਿਆ ਹੋਇਆ ਆ। ਜਿੰਨਾ ਵੀ ਜਾਂ ਤਾਂ ਇਹ ਪੰਜਾਬ ਦਾ ਪਾਣੀ ਰੋਕ ਕੇ ਪੰਜਾਬ ਨੂੰ ਨੁਕਸਾਨ ਦਿਵਾ ਰਿਹਾ ਆ, ਜਾਂ ਪੰਜਾਬ 'ਚ ਇਹ ਪਾਣੀ ਛੱਡ ਕੇ ਡੋਬ ਕੇ ਪੰਜਾਬ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਫਿਰ ਮੈਂ ਤਾਂ ਇਹਨੂੰ ਮੰਨੂਗਾ ਕਿ ਇਹ ਤਾਂ ਇੱਕ ਤਾਂ ਪੋਲੀਟੀਕਲ ਸਾਜ਼ਿਸ਼ ਆ, ਤੇ ਇੱਕ ਲੰਬੀ ਉਹਨਾਂ ਦੀ ਗੇਮ ਆ ਕਿ ਪਹਿਲਾਂ ਉਹਨਾਂ ਨੇ ਭਾਖੜਾ ਡੈਮ 1947 ਤੇ ਕੰਸਟਰਕਸ਼ਨ ਕਰਕੇ ਉਹਨਾਂ ਨੇ ਉਹ ਪੰਜਾਬ ਦੇ ਵਿੱਚ ਸੀਗਾ, ਫਿਰ 1966 ਵਿੱਚ ਉਹਨਾਂ ਨੇ ਟ੍ਰਾਈਫਰਕੇਟ ਕਰਕੇ ਉਹ ਡੈਮ ਜਾਣ ਬੁੱਝ ਕੇ ਪੰਜਾਬ ਤੋਂ ਬਾਹਰ ਰੱਖਿਆ ਗਿਆ ਕਿ ਪੰਜਾਬ ਦੇ ਲੋਕ ਉਸ ਡੈਮ ਦੇ ਉੱਤੇ ਕੋਈ ਕੰਟਰੋਲ ਨਾ ਕਰ ਸਕਣ। ਉਹ ਪੰਜਾਬ ਦੀ ਸਰਕਾਰ ਦਾ ਉਹਦੇ ਤੇ ਕੋਈ ਹੈ ਨਹੀਂ ਕੰਟਰੋਲ, ਇਸ ਦਾ ਬਿਲਕੁਲ ਨਹੀਂ ਹੈਗਾ, ਬਿਲਕੁਲ ਨਹੀਂ। So who decides ਵੀ ਪਾਣੀ ਛੱਡਣਾ ਨਹੀਂ ਛੱਡਣਾ, ਕਿੱਦਾਂ ਛੱਡਣਾ? ਉਹ ਕੀ ਸੈਂਟਰਲ ਗਵਰਨਮੈਂਟ ਡਿਸਾਈਡ ਕਰਦੀ ਜਾਂ ਹਿਮਾਚਲ ਪ੍ਰਦੇਸ਼? ਮੈਂ ਔਨ ਰਿਕਾਰਡ ਇਹ ਗੱਲ ਕਹਿ ਰਿਹਾ, ਤੁਸੀਂ ਇਹ ਜਿਹੜਾ ਮਰਜ਼ੀ ਮੈਨੂੰ ਆ ਕੇ ਮਿਲ ਸਕਦਾ ਆ, ਮੈਂ ਉਹਨਾਂ ਨੂੰ ਪ੍ਰੂਵ ਕਰ ਸਕਦਾ। ਇਹ ਗੱਲ ਮੇਰੇ ਕੋਲ ਰਿਕਾਰਡ ਇਹਨਾਂ 'ਚ ਪਈ ਆ। 2019 ਦੇ ਹੜ੍ਹਾਂ ਤੋਂ ਬਾਅਦ ਮੇਰੀ ਆਪ ਖੁਦ BBM ਬੋਰਡ ਦੇ ਪੰਜਾਬ ਦੇ ਨੁਮਾਇੰਦਗੀ ਨਾਲ ਇੱਕ ਕਾਲ ਹੋਈ। ਉਹਨੂੰ ਮੈਂ ਪੁੱਛਿਆ ਕਿ ਤੁਹਾਡਾ ਲਿਮਿਟ ਆ 1630 ਫੁੱਟ ਤੱਕ ਤੁਹਾਡਾ ਲਿਮਿਟ ਆ, ਤੁਸੀਂ 1700 ਫੁੱਟ ਤੱਕ ਜਾ ਕੇ ਕਾਤੇ ਪਾਣੀ ਇੱਕਦਮ ਹੀ ਛੱਡਿਆ ਜਿਹਦੇ ਕਰਕੇ ਤੁਸੀਂ 300 ਪਿੰਡ ਡੋਬਤਾ। ਉਹਨੇ ਔਨ ਰਿਕਾਰਡ ਮੇਰੇ ਨਾਲ ਇਹ ਗੱਲ ਕਹੀ ਆ, ਕਹਿੰਦਾ ਕਿ ਸਰਕਾਰ ਜੀ ਜਦ ਤੱਕ ਸਾਨੂੰ ਦਿੱਲੀ ਤੋਂ ਨਹੀਂ ਫੋਨ ਆਉਂਦਾ ਅਸੀਂ ਇੱਥੇ ਇੱਕ ਬਟਨ ਨਹੀਂ ਦਬਾ ਸਕਦੇ। ਗੁਰਪ੍ਰੀਤ ਸਿੰਘ ਜੀ ਜਿਹੜਾ ਹੈਗਾ ਆ ਪ੍ਰਾਈਮ ਮਿਨਿਸਟਰ ਇੰਡੀਆ ਦਾ, ਉਹ ਕਹਿੰਦਾ ਹੈਗਾ ਆ ਵੀ ਅਸੀਂ ਤਾਂ ਦੇਖਭਾਲ ਬਹੁਤ ਕਰਦੇ ਆਮ ਲੋਕਾਂ ਦੀ, ਸਾਡੀ ਜ਼ਿੰਮੇਵਾਰੀ ਸੀ, ਪੂਰਾ ਖਿਆਲ ਰੱਖਦੇ ਉਹਨਾਂ। ਤੁਸੀਂ ਕੀ ਕਹਿੰਦੇ ਇਹਦੇ ਬਾਰੇ? ਮੈਂ ਤੁਹਾਨੂੰ ਇੱਥੇ ਕਹਿ ਸਕਦਾ ਕਿ ਪੰਜਾਬ ਇੱਕ ਛੋਟਾ ਜਿਹਾ ਸੂਬਾ ਆ, 1.53% ਜਿਓਗ੍ਰਾਫਿਕਲ ਏਰੀਆ ਹੈ, ਇਹਨੂੰ 1.9% ਪੋਪੂਲੇਸ਼ਨ ਸਾਈਜ਼ ਆ।
ਇਹ ਜਿਹੜੀ 50,362 ਸਕੁਆਇਰ ਕਿਲੋਮੀਟਰ ਦੇ ਵਿੱਚ ਜਗ੍ਹਾ ਦੇ ਵਿੱਚ ਇੰਨਾ ਨੁਕਸਾਨ ਹੋ ਰਿਹਾ ਆ ਇਕੱਲੇ ਪਾਣੀਆਂ ਕਰਕੇ ਨਹੀਂ। ਤੁਸੀਂ ਇੰਨਾ ਦੇਖ ਸਕਦੇ ਕਿ ਨਸ਼ਿਆਂ ਦੇ ਸਮੱਸਿਆ ਦੇ ਵਿੱਚ 220 ਦੀ ਰਿਪੋਰਟ ਦੇ ਵਿੱਚ ਪਹਿਲੇ ਨੰਬਰ ਤੇ ਪੰਜਾਬ, ਤੀਜੇ ਨੰਬਰ ਤੇ ਓਵਰਡੋਸ ਦੇ ਵਿੱਚ, ਪਹਿਲੇ ਨੰਬਰ ਦੇ ਵਿੱਚ ਹਾਰਟ ਡਿਜ਼ੀਜ਼ ਦੇ ਵਿੱਚ, ਪਹਿਲੇ ਨੰਬਰ ਤੇ ਹਾਈਪਰਟੈਂਸ਼ਨ ਦੇ ਵਿੱਚ, ਦੂਜੇ ਨੰਬਰ ਤੇ ਡਾਇਬੀਟੀਜ਼ ਦੇ ਵਿੱਚ, ਦੂਜੇ ਨੰਬਰ ਤੇ ਇਲਿਸਿਟ ਅਲਕੋਹਲ ਇਨਟੇਕ ਪੋਇਜ਼ਨਿੰਗ ਦੇ ਵਿੱਚ, ਓਬਿਸਿਟੀ ਚ ਪਹਿਲੇ ਨੰਬਰ ਤੇ। ਜਿੰਨੀਆਂ ਵੀ ਪ੍ਰੋਬਲਮਾਂ ਤੁਸੀਂ ਦੇਖੋ, ਇਹ ਏਡਜ਼, HIV ਦੇ ਪਹਿਲੇ ਨੰਬਰ ਦੇ ਵਿੱਚ, ਆਊਟ ਮਾਈਗ੍ਰੇਸ਼ਨ ਦੇ ਵਿੱਚ ਪਹਿਲੇ ਨੰਬਰ ਦੇ ਵਿੱਚ, ਇਨ ਮਾਈਗ੍ਰੇਸ਼ਨ ਦੇ ਵਿੱਚ ਦੂਜੇ ਨੰਬਰ ਦੇ ਵਿੱਚ। ਇਹ ਤਾਂ ਜਿੰਨੇ ਫੈਕਟ ਮੇਰੇ ਦਿਮਾਗ ਦੇ ਵਿੱਚ ਆ, ਤੁਸੀਂ ਸਾਡਾ ਪੇਜ ਖੋਲ ਕੇ ਦੇਖੋ, ਉਹਦੇ ਵਿੱਚ ਕਿੰਨੇ ਤੁਹਾਡੇ ਕੋਲ ਤੱਤ ਮਿਲੇਗੇ ਕਿ ਤੁਸੀਂ ਦੇਖੋਗੇ ਕਿ ਇਹ ਸੰਸਾਰ ਪੰਜਾਬ ਦਾ ਭਲਾ ਦੇਖ ਰਿਹਾ। ਗੁਰਪ੍ਰੀਤ, ਤੁਸੀਂ ਵੀਡੀਓ ਦੇ ਵਿੱਚ ਭਗਵੰਤ ਮਾਨ ਦੇ ਵੀ ਬਿਆਨ ਦਿੱਤੇ ਆ, ਆਪਾਂ ਤੁਸੀਂ ਲਾਇਆ ਵੀ ਹੈ, ਉਹ ਤਾਂ ਆਪ ਕਹਿ ਰਿਹਾ ਹੁਣ ਹੀ ਇਜ਼ ਦ ਚੀਫ ਮਿਨਿਸਟਰ ਆਫ ਪੰਜਾਬ, ਸੋ ਤੁਸੀਂ ਕਹਿ ਰਹੇ ਵੀ ਉਹਨਾਂ ਦੇ ਵੀ ਹੱਥ ਬੰਨੇ ਆ, ਇਸ ਵੀ ਬੇਸਿਕਲੀ ਕੋਈ ਵੀ ਸਰਕਾਰ ਆ ਜਾਵੇ ਉਹਨਾਂ ਦੇ ਹੱਥ ਬੰਨੇ ਆ। ਸਰਕਾਰ ਭਾਵੇਂ ਜਿਹੜੀ ਮਰਜ਼ੀ ਪੰਜਾਬ 'ਚ ਬੈਠੀ ਹੋਵੇ, ਰਿਮੋਟ ਕੰਟਰੋਲ ਸਰਕਾਰ ਦਾ ਦਿੱਲੀ ਕੋਲ ਆ। ਪੰਜਾਬ ਦਾ ਪੰਜਾਬ ਰਿਹਾ ਹੀ ਨਹੀਂ। ਪੰਜਾਬ ਯੂਨੀਅਨ ਟੈਰੀਟਰੀਜ਼, ਚੰਡੀਗੜ੍ਹ ਪੰਜਾਬ ਤੇ ਕੰਟਰੋਲ ਕਰਦੀ ਹੈ, ਚੰਡੀਗੜ੍ਹ ਸਿੱਧੀ ਦਿੱਲੀ ਦੇ ਉੱਤੇ, ਕਿਉਂਕਿ ਯੂਨੀਅਨ ਟੈਰੀਟਰੀ ਆ। ਇਹੀ ਉਹਨਾਂ ਨੇ ਲਦਾਖ ਅਤੇ ਕਸ਼ਮੀਰ ਦੇ ਵਿੱਚ ਕੀਤਾ ਪਿਛਲੇ ਸਾਲ। ਤਾਂ ਹੀ ਇਹ ਡਿਵਾਈਡ ਐਂਡ ਕੌਂਕਰ ਰੂਲ ਜਿਹੜੀਆਂ ਦੀ ਕਨਸਟੀਟਿਊਸ਼ਨ ਦੇ ਵਿੱਚ ਇਹ ਜਾਣ ਬੁੱਝ ਕੇ, ਤੁਸੀਂ ਦੇਖੋ ਕਸ਼ਮੀਰ ਦੇ ਵਿੱਚ ਪਹਿਲੇ ਨੰਬਰ ਤੇ ਆ ਪ੍ਰੈਜ਼ੀਡੈਂਸ਼ੀਅਲ ਰੂਲ ਦੇ ਵਿੱਚ, ਦੂਜੇ ਨੰਬਰ ਤੇ ਕੌਣ ਆ? ਪੰਜਾਬ। ਕਿਉਂਕਿ ਉਹਨਾਂ ਨੂੰ ਪਤਾ ਕਿ ਜੇ ਇਹਨਾਂ ਨੂੰ ਕੰਟਰੋਲ ਕਰਨਾ ਹੈ, ਇਹਨਾਂ ਨੂੰ ਪਾੜ ਕੇ ਰੱਖੋ। ਤਾਂ ਹੀ ਇਹਨਾਂ ਨੇ ਹਰਿਆਣਾ ਤੇ ਹਿਮਾਚਲ ਪੰਜਾਬ ਤੋਂ ਤੋੜਿਆ। ਇਹ ਦੇਖੋ, ਮੈਂ ਨਹੀਂ ਮੰਨਦਾ ਭਗਵੰਤ ਮਾਨ ਕਵੇ ਜਾਂ ਨਾ ਕਵੇ, ਉਹ ਤਾਂ ਇੱਕ ਪੁਪੇਟ ਆ, ਮੈਂ ਕਹਿ ਸਕਦਾ ਸੈਂਟਰਲ ਸਰਕਾਰ ਦਾ। ਅੱਜ ਕੁਝ ਬੋਲ ਗਿਆ ਆ ਜਿਹੜਾ ਥੋੜਾ ਬਹੁਤਾ ਸਾਡੇ ਹੱਕ 'ਚ ਆ, ਪਰ ਜਿੰਨੀ ਵੀ ਪੋਲੀਟੀਕਲ ਪਾਰਟੀਆਂ ਪੰਜਾਬ ਦੇ ਨਾਲ ਸੰਬੰਧਿਤ ਆ, ਉਹਨਾਂ ਦਾ ਕੋਈ ਅਧਿਕਾਰ ਹੀ ਨਹੀਂ ਹੈਗਾ। ਅਧਿਕਾਰ ਤਾਂ ਸੈਂਟਰਲ ਸਰਕਾਰ ਦਾ ਹੈ, ਜੋ ਸੈਂਟਰਲ ਸਰਕਾਰ ਚਾਹੂਗੀ ਉਹ ਹੋਊਗੀ। ਅਗਨਵੀਰ, ਮੈਂ ਤੁਹਾਡੇ ਕੋਲ ਆਉਣੀ ਆ। ਤੁਸੀਂ ਲੋਕਾਂ ਦੇ ਜਿਹੜੇ ਫੀਲਿੰਗਸ ਆ ਕੀ ਆ ਗਰਾਊਂਡ ਤੇ, ਉਹ ਕੀ ਉਹਨਾਂ ਦੇ ਕਿਹਨੂੰ ਬਲੇਮ ਕਰਦੇ ਹੋ? ਹਜੇ ਤਾਂ ਫਿਲਹਾਲ ਸਟੇਟ ਆਫ ਸ਼ੌਕ ਹੈਗਾ ਜੀ ਪਿੰਡਾਂ ਦੇ ਵਿੱਚ। ਉਹ ਹਜੇ ਫਿਲਹਾਲ ਤਾਂ ਇਸ ਚੀਜ਼ ਤੋਂ ਰਿਕਵਰ ਕਰ ਰਹੇ ਨੇ ਕਿ ਵੀ ਉਹਨਾਂ ਨੇ ਜਿਹੜੀ 2001 ਤੋਂ ਬਾਅਦ ਵਾਲੀ ਜਿਹੜੀ ਜਨਰੇਸ਼ਨ, ਉਹਨਾਂ ਨੇ ਕਦੀ ਇੰਨਾ ਪਾਣੀ ਦੇਖਿਆ ਨਹੀਂ ਹੈਗਾ ਪਿੰਡਾਂ ਦੇ ਵਿੱਚ। ਤੇ ਉਹ ਸਾਰੇ ਜਿਹੜਾ ਯੂਥ ਹੈਗਾ ਉਹ ਸਟੇਟ ਆਫ ਸ਼ੌਕ ਦੇ ਵਿੱਚ ਹੈਗਾ ਹਜੇ ਫਿਲਹਾਲ। ਉਹਨਾਂ ਦਾ ਸਾਰਾ ਫੋਕਸ ਹੈਗਾ ਟੂ ਸਰਵਾਈਵ, ਤੇ ਹਜੇ ਉਹਨਾਂ ਦਾ ਮਾਈਂਡ ਸੈਟ ਇਹਨਾਂ ਚੀਜ਼ਾਂ ਵੱਲ ਨਹੀਂ ਹੈਗਾ ਕਿ ਇਹ ਮੈਨ ਮੇਡ ਹੈਗਾ ਜਾਂ ਫਿਰ ਇਹ ਕੁਦਰਤ ਦਾ ਖੇਡ ਹੈਗਾ। ਬਟ ਜਿਹੜੀ ਸੰਗਤ ਅਵੇਅਰ ਹੈਗੀ ਹੈ, ਉਹ ਜਿਵੇਂ ਗੁਰਪ੍ਰੀਤ ਸਿੰਘ ਕਹਿ ਰਹੇ ਨੇ, ਉਹਨਾਂ ਨੂੰ ਇਸ ਚੀਜ਼ ਦੀ ਅਵੇਅਰਨੈਸ ਹੈਗੀ ਹੈ ਕਿ ਇਹ ਸਾਰਾ ਪਲੈਨਡ ਔਰ ਬਹੁਤ ਹੀ ਕਹਿ ਲਓ ਕਿ ਪੰਜਾਬ ਨੂੰ ਡੋਮੀਨੇਟ ਕਰਨ ਦਾ, ਪੰਜਾਬ ਨੂੰ ਡੁਬੋਣ ਦਾ ਹੀ ਇੱਕ ਪੂਰਾ ਜ਼ਰੀਆ ਹੈਗਾ। ਜਿਹੜੇ ਯੂਥ ਪਿੰਡਾਂ ਦੇ ਵਿੱਚ ਆਪਣੇ ਮਨੋਬਲ ਜਾਂ ਆਪਣੀ ਸੈਲਫ ਤਰੀਕੇ ਦੇ ਨਾਲ ਸੇਵਾ ਕਰ ਰਹੇ ਨੇ, ਉਹਨਾਂ ਮੁੰਡਿਆਂ ਨੂੰ ਵੀ ਸਰਕਾਰ ਵੱਲੋਂ ਕੋਈ ਸਪੋਰਟ ਨਹੀਂ ਹੈਗੀ। ਜੇ ਉਹ ਆਪਣੀ ਵੌਇਸ ਮੈਸੇजेस ਜਾਂ ਵੀਡੀਓਜ਼ ਸਰਕਾਰ ਨੂੰ ਭੇਜਦੇ ਆ, ਉਹ ਲਾਈਵ ਫੁਟੇਜ ਦਿਖਾਉਂਦੇ, ਕਿਉਂਕਿ ਉੱਥੇ ਨਿਊਜ਼ ਜਿਹੜਾ ਹੈਗਾ ਨੈਸ਼ਨਲ ਮੀਡੀਆ ਦਾ ਨਿਊਜ਼ ਉੱਥੇ ਨਹੀਂ ਜਾ ਰਿਹਾ, ਸਿਰਫ ਪੰਜਾਬੀ YouTube ਚੈਨਲਸ ਹੀ ਉੱਥੇ ਜਾ ਰਹੇ ਨੇ। ਉਹ ਜੇ ਲਾਈਵ ਰਿਪੋਰਟਿੰਗ ਵੀ ਸੈਂਡ ਕਰਦੇ ਨੇ ਸਰਕਾਰ ਨੂੰ, ਤਾਂ ਵੀ ਸਰਕਾਰ ਵੱਲੋਂ ਕੋਈ ਏਡ ਨਹੀਂ ਮਿਲਦੀ। ਹਰਜਿੰਦਰ, ਮੈਂ ਤੁਹਾਡੇ ਤੋਂ ਆਉਂਗਾ ਕਿਉਂਕਿ ਹਾਂਜੀ ਅਸੀਂ ਵੈਸਟ ਦੇ ਵਿੱਚ ਬੈਠੇ ਹਾਂ। one of the things that we talk about is the way in which the developing world has been impoverished by coloniality and ongoing Western imperial capitalist systems. India is also identified as a, maybe it's no longer a third world country, maybe it is. So swalithiunda, should we be blaming the world system for these disasters, or the inability of the people to cope? Or should we blame the local governments? I mean, where do we really see the source of the problem? It is the Punjabi community. It is the Punjabi community. I'll come back to you. I just want to get Jinda's answer on this, but we'll come back to you. You can come in afterwards, Anji. Yeah, I don't think ਇੱਕ ਚੀਜ਼ ਨੂੰ ਤੇ blame ਕਰ ਸਕਦੇ, ਕਾਫੀ different ਚੀਜ਼ਾਂ ਨੂੰ ਅਟੈਕ ਕਰਨਾ ਪੈਣਾ ਇਹ ਪ੍ਰੋਬਲਮ ਸੋਲਵ ਕਰਨ ਨੂੰ। but ਇਹ definitely evidence ਦੇ ਵਿੱਚ ਹੈਗਾ। if you look at the provincial disaster management authority ਦੇ records ਉੱਤੇ, ਇਹ floods ਬਾਰ-ਬਾਰ ਆ ਰਹੇ ਆ, ਤਾਂ ਕੋਈ infrastructural change ਨਹੀਂ ਹੋ ਰਿਹਾ। ਇਹਨੂੰ ਅਸੀਂ ਕਹਿੰਦੇ ਹੁੰਦੇ ਆ epistemic injustice। ਪੇ ਸਾਰਿਆਂ ਨੂੰ ਪਤਾ ਪਏ ਇੱਕ ਤਰ੍ਹਾਂ ਹੱਕ ਨਹੀਂ ਮਿਲ ਰਿਹਾ, ਜਿਹੜੀ ਪਬਲਿਕ ਆ ਉਹਨਾਂ ਨੂੰ ਪਤਾ ਇਹ ਪ੍ਰੋਬਲਮ ਹੈਗੀ, ਪਰ
ਬਾਰ-ਬਾਰ ਉਹ ਸੋਲਵ ਨਹੀਂ ਕਰ ਰਹੇ ਤਾਂ ਫਿਰ ਰੀ-ਟਰੋਮੇਟਾਈਜ਼ ਹੋ ਜਾਂਦੀ ਕਮਿਊਨਿਟੀ, ਉਹੀ ਵਾਪਸ ਵਾਪਸ ਉਹੀ ਪ੍ਰੋਬਲਮਸ ਆ ਰਹੀਆਂ ਆ। ਇਸ ਪ੍ਰੋਬਲਮ ਨੂੰ ਰੂਟ ਤੋਂ ਪਰ ਹਰਜਿੰਦਰ, ਮੈਂ ਤੁਹਾਨੂੰ ਫਰਜ਼ ਕੀ ਹੁਣ ਤੁਸੀਂ ਕਹਿੰਦੇ ਆ ਵੀ ਦਿਸ ਇਜ਼ ਸਟਰਕਚਰਲ, ਦਿਸ ਇਜ਼ ਹਿਸਟੋਰਿਕ ਗਲੋਬਲ ਇਨਇਕੁਆਲਿਟੀ ਤੁਸੀਂ ਕਹਿ ਸਕਦੇ ਆ। ਸੋ whenever there's a disaster in Punjab, ਅਸੀਂ ਜੇਬਾਂ ਖਾਲੀ ਕਰਕੇ ਪੈਸੇ ਇਕੱਠੇ ਕਰਕੇ ਤਾਂ ਉੱਥੇ ਲੰਗਰ ਲਾਉਨੇ ਆ। Aren't we actually contributing to the problem by not really locating where we should be putting the pressure? Gurpreet talked about some. Do we need to educate our community more? There are other ways we can do saver than just giving out langar every time somebody's. We should do that. I'm not saying we shouldn't, but it shouldn't just stay there, should it? That's like putting a sticking plaster over a gaping wound. ਹਰਜਿੰਦਰ ਨਾਲੇ ਗਵਰਨਮੈਂਟ ਵੀ ਕਹਿੰਦੇ, ਉਹ ਤਾਂ ਕਹਿੰਦੇ ਖੁਸ਼ ਆ ਕਰੀ ਜਾਣ ਸਿੱਖ ਜਿਹੜੇ, ਉਹ ਤਾਂ ਕਹਿੰਦੇ ਸਾਨੂੰ ਤਾਂ ਮੌਜ ਆ, ਸਾਨੂੰ ਕੁਝ ਕਰਨਾ ਹੀ ਨਹੀਂ ਪੈਣਾ। ਉਹ ਕਹਿ ਰਹੇ ਆ ਵੀ ਹੁਣ ਉਹਨਾਂ ਨੇ 17 ਕਰੋੜ ਰੁਪਏ ਲਾਉਣੇ ਆ ਹਨਾ, ਬਟ ਇਹ ਵੀ ਦੱਸ ਦ ਪਲਾਸਟਰ ਇਜ਼ਨਟ ਰਿਲੀਫ ਦੇ ਦੇਣਾ, ਬਟ ਜਿਹੜੇ ਮੇਨ ਜਿਹੜੀ ਜੜ ਤੋਂ ਚੀਜ਼ਾਂ ਉਹ ਫੜਨੇ ਨਹੀਂ। ਐਂਡ ਏਦਾਂ ਦੀ ਇੱਥੇ ਵੀ UK 'ਚ ਵੀ ਹੁੰਦੇ ਆ ਜਿਹੜੇ ਆਪਾਂ ਮੇਨ ਸਟ੍ਰੀਮ ਸਰਵਿਸਿਜ਼ ਨੂੰ ਕਹਿੰਦੇ, ਜਿੱਦਾਂ ਸਾਈਕੋਲੋਜੀਕਲ ਸਰਵਿਸਿਜ਼, ਵੀ ਤੁਹਾਨੂੰ ਪੰਜਾਬੀਆਂ ਦੀ ਹੈਲਪ ਕਰਨੀ ਪੈਣੀ ਆ। ਆਪਾਂ ਛੋਟੇ ਛੋਟੇ ਆਪਣੇ ਕਮਿਊਨਿਟੀ ਪ੍ਰੋਜੈਕਟ ਸ਼ੁਰੂ ਕਰਦੇ ਜਿਹੜੇ ਸਾਲ ਲੰਘਦੇ ਆ, 2 ਸਾਲ, ਫਿਰ ਉਹ ਕਮਿਊਨਿਟੀ ਨੂੰ ਮਿਲਦੇ ਨਹੀਂ। ਸੋ ਯੈਸ, ਆਪਾਂ ਨੂੰ ਪ੍ਰੈਸ਼ਰ ਪਾਉਣਾ ਚਾਹੀਦਾ, ਮੇਨ ਸਟ੍ਰੀਮ ਹੀ ਉਹਨੂੰ ਕਹਿੰਦੇ ਆ, ਜ਼ਰੂਰ ਕਰਨਾ ਚਾਹੀਦਾ। ਹਾਂਜੀ ਹਰਜਿੰਦਰ, ਇੱਕ ਕੁਐਸਚਨ ਹੋ ਰਿਹਾ, ਮੈਂ ਤੁਹਾਨੂੰ ਪੁੱਛਣਾ, ਇੱਥੇ ਆਪਾਂ UK 'ਚ ਰਹਿੰਦੇ ਆ, ਹੁਣ ਜਿਹੜਾ ਮੇਨ ਸਟ੍ਰੀਮ ਮੀਡੀਆ BBC ਕਹਿ ਲਓ, ਕੋਈ ਉਹਨਾਂ ਨੇ ਦਿਖਾ ਲਿਆ ਇੰਨਾ ਡਿਜ਼ਾਸਟਰ ਸਾਡਾ ਪੰਜਾਬ ਵਿੱਚ ਹੋਇਆ, ਉਹ ਹੋਰ ਇੰਨੇ ਦਿਖਾਲਦੇ ਬਾਹਰਲੇ ਮੁਲਕਾਂ ਦੇ, ਸਾਡੀ ਕੋਈ ਨਹੀਂ ਗੱਲ ਕਰ ਰਿਹਾ, ਇਹ ਕੀ ਕਾਰਨ ਆ? I think ਕਰਕੇ ਪੰਜਾਬ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ, ਜਿੱਦਾਂ ਜਿਹੜੇ ਵੈਸਟਰਨ ਲੋਕ ਆ ਉਹਨਾਂ ਨੂੰ ਪਤਾ ਨਹੀਂ ਕਰਕੇ ਸਮੋਲ ਏਰੀਆ ਡਿਸਟ੍ਰਿਕਟ ਆ। ਪਰ ਇੱਥੇ ਸਾਡੇ ਪ੍ਰਾਈਮ ਮਿਨਿਸਟਰ ਨੂੰ ਤਾਂ ਪਤਾ ਹੀ ਆ। ਮੈਂ ਇਹਦਾ ਆਨਸਰ ਦਊਂਗਾ ਹਰਜਿੰਦਰ, ਮੈਂ ਕਹੂੰਗਾ ਵੀ ਹੁਣ ਤੁਸੀਂ ਪਿੱਛੇ ਦੇਖਿਆ, ਮੋਦੀ ਨੇ ਫਰਾਂਸ ਦੇ ਵਿੱਚ ਉਹਨਾਂ ਦੇ ਰਿਪਬਲਿਕ ਡੇ ਤੇ ਵੀ ਜਾ ਕੇ ਉਹਨੂੰ ਫੇਟ ਕੀਤਾ, ਇੱਥੇ ਵੀ ਕੀਤਾ, ਅਮਰੀਕਾ ਵਾਲੇ ਕੀਤਾ, ਤਾਂ ਉਹ ਮੋਦੀ ਨੂੰ ਨਹੀਂ ਅਪਸੈਟ ਕਰਨਾ ਚਾਹੁੰਦੇ। ਸੋ ਇਹ ਚੌਕੀਆਂ ਚੀਜ਼ਾਂ। ਚਲੋ ਮੈਂ ਮੁੜ ਕੇ ਤੁਹਾਡੇ ਤੋਂ ਅਗਮਵੀਰ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦਾ ਵੀ, ਕਿਉਂਕਿ ਤੁਸੀਂ ਵੀ ਚੈਰੀਟੇਬਲ ਵਰਕ ਕਰਦੇ ਆ, ਕੋਈ ਨਹੀਂ ਕਹਿੰਦਾ ਇਹ ਤਾਂ ਸਾਡੇ ਸਿੱਖਾਂ ਵਾਸਤੇ ਤਾਂ ਕਰਨਾ ਹੀ ਕਰਨਾ ਸੀ, ਭੁੱਖੇ ਨੂੰ ਰੋਟੀ ਖਿਲਾਉਣੀ, ਪਰ ਇਦਾਂ ਨਹੀਂ ਵੀ ਜਦੋਂ ਕੋਈ ਡਿਜ਼ਾਸਟਰ ਹੋਵੇ ਤੇ ਜੇ ਲੰਗਰ ਲਾ ਦੋ ਤਾਂ ਫਿਰ ਵੇਟ ਟਿਲ ਦ ਨੈਕਸਟ ਡਿਜ਼ਾਸਟਰ, ਫਿਰ ਲੰਗਰ ਲਾ ਦੋ। ਸੋ ਯੂ ਡੋਨਟ ਰੀਲੀ deal with the underlying causes, you're dealing with the symptoms, and ਉਹ ਵੀ partially ਹੁੰਦਾ, temporarily ਆ ਨਾ। ਹਾਂਜੀ। ਸੋ ਬੇਸਿਕਲੀ ਜਦ ਤੁਸੀਂ ਕਿਹਾ ਕਿ ਵੀ ਰੂਟ ਕਾਜ਼ ਕੀ ਹੈਗੀ ਹੈ, ਸਭ ਤੋਂ ਪਹਿਲਾਂ ਸਭ ਤੋਂ ਵੱਡਾ ਜਿਹੜਾ ਕਾਜ਼ ਹੈਗਾ ਉਹ ਪੰਜਾਬੀ ਕਮਿਊਨਿਟੀ ਹੈ, ਜੋ ਇਹਨਾਂ ਚੀਜ਼ਾਂ ਨੂੰ ਅਵੇਅਰ ਹੋ ਕੇ ਵੀ ਇਸ ਚੀਜ਼ ਦੇ ਉੱਤੇ ਆਵਾਜ਼ ਨਹੀਂ ਉਠਾਉਂਦੀ। ਹੁਣ ਜਿਵੇਂ ਕਿ ਗੁਰਪ੍ਰੀਤ ਜੀ ਨੇ ਹੁਣੇ ਵੀਡੀਓ ਬਣਾਈ ਹੈ, ਇਸ ਵੀਡੀਓ ਨੂੰ ਹੁਣ ਕਿੰਨਾ ਕੁ ਸਪੋਰਟ ਕੀਤਾ ਜਾਏਗਾ, ਕਿੰਨਾ ਕੁ ਵਾਇਰਲ ਕੀਤਾ ਜਾਏਗਾ, ਇਹ ਹੁਣ ਕੁਛ ਹੀ ਹਫ਼ਤਿਆਂ 'ਚ ਪਤਾ ਲੱਗ ਜਾਏਗਾ। ਅਤੇ ਪੰਜਾਬੀ ਕਮਿਊਨਿਟੀ ਆਪ ਹੀ ਇਹਨਾਂ ਚੀਜ਼ਾਂ ਤੋਂ ਬਾਹਰ ਨਹੀਂ ਆਉਣਾ ਚਾਹੁੰਦੀ। ਜਿਹੜੀ ਚੀਜ਼ਾਂ ਆਲਰੇਡੀ ਟੇਮ ਹੋ ਚੁੱਕੀਆਂ, ਜਿਹੜੇ ਘੋੜੇ ਨੂੰ ਤੁਸੀਂ ਟੇਮ ਕਰ ਚੁੱਕੇ ਹੋ, ਉਹਨੂੰ ਤੁਸੀਂ ਆਜ਼ਾਦ ਕਰ ਹੀ ਨਹੀਂ ਸਕਦੇ। ਅਤੇ ਇਹ ਤਰਾਸਦੀ ਹੈਗੀ ਹੈ ਜੀ ਪੰਜਾਬ ਦੀ, ਪਿੰਡਾਂ ਦੇ ਮੁੰਡੇ ਇਹ ਸਾਰੇ ਟੇਮ ਹੋ ਚੁੱਕੇ ਨੇ, ਇਹਨਾਂ ਨੂੰ ਇਹਨਾਂ ਚੀਜ਼ਾਂ ਦੇ ਉੱਤੇ, ਇਹਨਾਂ ਟੌਪਿਕਸ ਦੇ ਉੱਤੇ ਆਪਣੀ ਥਾਟ ਨੂੰ ਪਾਉਣ ਵਾਸਤੇ ਕੋਈ ਇੰਟਰਸਟ ਨਹੀਂ ਹੈਗਾ। ਹਾਂਜੀ ਹਾਂਜੀ ਗੁਰਪ੍ਰੀਤ, ਮੈਂ ਹਾਂਜੀ ਗੁਰਪ੍ਰੀਤ, I mean, let's look to the future now, yeah? We've done some analysis, we can see what can we do to avoid in the short and the long term to minimize these disasters? Because some of them are unnatural, global warming. We know that the rivers of Punjab have silted up because of, and we know that the infrastructure, we're not going to change that overnight. So what needs to happen in the short and medium term in terms of avoiding these in the future, or how we might deal with the disasters in the future? You've gone silent. I thought your mic band ho gaya. Sorry, can you hear me now? Yeah. So I think it's a multi-factor approach. I think ultimately there's not one solution that's going to fit all. We at Saving Punjab have, in the last few days, spoke and secured some high-level PhD scholars to actually formulate a report, like a crisis report on Punjab in terms of the flood action, to actually give us an in-depth report of where the actual infrastructure is needed. And we appeal, charities that have got millions in the bank to sit with us, and we tell you
Rather than putting a band-aid on a broken leg or a gaping wound, like you said before, we actually look at building that infrastructure and make sure that something like this, if it wasn't to happen again, prevention is better than the cure. But in terms of like the short-term goals, the kind of things that we could be looking at in Punjab, just speaking to some of the researchers today, integrated river basin management, the implementing of the actual river basin, collaborating with both downstream, upstream, sustainable water management practices, floodplain management, so actually identifying flood-prone areas, implementing effective floodplain management, even improving infrastructure such as developing a maintain robust network of infrastructure, including materials for buildings that can be flood-proof or water resistant, enhancing drainage systems, which is something that Punjab has lacked hugely. One of the reasons for that is Punjab never used to actually grow the crop rice. In I think 1960s it was at 2%. Today it's at 43%. And most of the techniques the farmers use for rice is actually they put a clay layer down and they flood the paddy, which has actually made the soil very water resistant. It doesn't actually absorb the water for it to go down. So enhancing drainage systems is really important. Afforestation and watershed management, so promote initiatives of tree cover in Punjab. I mean, I've heard that other than in the cities, Chandigarh, there's no sewage in the village. There's no decent sewage system. So there's not. There's not. So there's loads of things that need to consider, and our researchers are working on this right now. Even the fact that we used to have things in our print called shepherds, and a lot of people just they got rid of the shepherds, and that has actually not helped us in any way in terms of the ecosystems, in terms of the biological biodiversity within Punjab. A lot of animals, that the flora and the fauna that actually they needed that water. They relied on that water for their habitat. They become extinct in Punjab. So adaptation, looking at kind of even AI technology for future kind of patterns, for looking correlation between data, using existing data from existing, let's say, simulations or existing countries that have similar issues to Punjab, and see how they have dealt with the issue. Using what the success. Everything you're saying is music to my ears. Okay, I totally get it. Now, we in the West, this might be controversial. Some people might not like what I've got to say, but for 30 years we've been fighting a battle with the Indian state in Punjab. Okay, whichever government comes, we've been campaigning for its destruction, if you like, or the liberation of Punjab. We want to fight for that, but surely this kind of intelligence that you've got, why can't we work with the state? Why can't we work with the Punjab government? Why can't you offer your services to Punjab government? Is that a compromise? What's wrong with doing that and working with them? I mean, the simple way to answer that is we're always open to work with anyone that actually thinks for the future and the betterment of Punjab. But for us, looking at how much neglect and how many kind of policies that have actually destroyed Punjab, for us, our hands have been burnt from working with any governmental, platform where if they wanted to actually create change in Punjab, they would have done it. Why did they need our advice or help to do that? They've got the actual, the country backing them. They don't need me to come in and tell them, or, give MSP on other crops to, provide crop diversification so that Punjab doesn't have to rely on its groundwater. They don't need me to come tell them that canal irrigation will actually help Punjab's groundwater depletion, because they won't actually have to take groundwater out. They could straight away populate the canals and let farmers irrigate their fields with canal irrigation. So, the whole point is us looking at the actual current situation and the kind of policies or, let's say, neglect Punjab's been getting. How could you work with them when they already are so inadequate? Let me take your point. Gambhir Singh, I'm going to bring, because often in Indian media, they're just portrayed as enemies of the state. Let's be honest. We don't. I mean, Sikh ਤਾਂ ਕਿਸੇ ਦਾ enemy ਹੈ ਨਹੀਂ. ਅਸੀਂ ਤਾਂ ਸਰਬੱਤ ਦਾ ਭਲਾ ਮੰਗਦੇ ਹਾਂ. So how can we abroad support you guys locally, on the ground,
to shift some of these policy debates. That's what Gurpreet, I think, is saying. Is not just give the langar out, but to push the policy agenda forward. How can we work together on this? So, firstly, the mindset, the Punjab government mindset is they raise a contract, they present the whole idea, they raise the fund, and then the money just goes away because paisa pradhan hai, everybody is hungry for the money. The policies and the whole thing is not implemented at all. This is a repetitive process here in Punjab. They raise an idea, they raise the fund, and then the money just goes to the well-wishers of Punjab government. So well, then we can't blame Modi and the central government. Then we can't. Well, we can't have it both ways. One, we blaming the centre, and then we say no. These people in Punjab are greedy. The politicians are greedy. Where do we put the pressure? So I think we rather than raising relief funds, we should raise infrastructure funds. We should raise awareness funds. We should talk about these scenarios on a very local level. Since we are discussing it on a global level, but these conversations do not reach to the people who are being affected by these, who are the real-time victims of these situations. We need to change our mode of communication. We need to focus on how we can communicate these things in a very simpler language to the people who don't have that type of intellect to understand these things. Harjinder, what can we do sat here in the West and prevent such a disaster in the future? Well, I think partially we have to apply the pressure, as Dr. Gurnan Singh says, and we need to know where to apply that pressure. And there needs to be leadership, within Punjab and not lip service, because that seems to be what's been letting the youth down. All the problems that have been identified, ਜਿਹੜੇ problems ਕਹਿ ਰਹੇ ਆ, alcohol ਦੀ problem ਹੈ, drugs ਦੀ problem ਹੈ, ਉਹ ਕਾਫੀ ਏਦਾਂ ਹੁੰਦੀ ਜਦੋਂ ਕਿਸੇ ਕਮਿਊਨਿਟੀ ਨੇ ਦਬਾਉਣਾ ਹੋਵੇ, ਉਹਨਾਂ ਦੀ ਆਵਾਜ਼ ਦਬਾਉਣੀ ਹੁੰਦੀ ਤਾਂ ਏਦਾਂ ਦੇ ਟੈਕਨੀਕਸ ਯੂਜ਼ ਕਰ ਰਹੇ ਆ. ਸੋ ਉਹ social problems ਜ਼ਰੂਰ ਸਪੈਸ਼ਲਿਸਟ ਨੂੰ ਜਾਣਾ ਚਾਹੀਦਾ, ਰਿਸਰਚ ਕਰਨੀ ਚਾਹੀਦੀ, ਐਂਡ ਆਲਮੋਸਟ ਜਿਹੜੇ ਆਪਾਂ ਸੇਵਾ ਵੀ as well, but long term projects, different countries, ਜੋ ਅਮਰੀਕਾ, UK ਤੋਂ research projects Punjab ਦੇ ਵਿੱਚ help ਕਰਨੀ ਚਾਹੀਦੀ, ਯੂਨੀਵਰਸਿਟੀ ਦੇ ਨਾਲ collaboration, because there's a problem. I'm not sure, ਮੈਨੂੰ 2 researchers ਦੇ ਨਾਲ ਗੱਲ ਹੋਈ ਸੀਗੀ ਪੰਜਾਬ ਦੇ ਵਿੱਚ, ਕਾਫੀ ਔਖਾ ਆ research ਕਰਕੇ ਉਸ research ਨੂੰ promote ਕਰਨਾ, ਕਰਕੇ ਕਹਿੰਦੇ ਹੁੰਦੇ government trust ਨਹੀਂ ਕਰਦੀ ਹੈ, ਤਾਂ again ਆਵਾਜ਼ ਉਹਨਾਂ ਦੀ ਦਬਾਉਣ ਦੀ try ਕਰਦੀ ਆ. So it's a difficult one, really. Gurpreet, I'm going to come back to you now. I mean, in some senses, we have to be practical about these things, and I think we need to do a lot more grassroots work, kind of grassroots education, and maybe ultimately the solutions will not come from above. The solution is going to come from below, rather than these big kind of political changes. Maybe in 100 years that might happen, but how can we mobilize we saw the Kasani Morcha. How can we get to that level, get that kind of energy, that commitment, and the people can move mountains if they work together? Absolutely. The power is actually with the people, not the government. I always believe that. I'm a huge believer in that. Saving Punjab is a research-based educational organization, but I see it more of as a revolution as well. The revolution is within the people. They have to take ownership of their own villages, of their own localities, and their own problems. And this is what we are as a research-based organization. How many people within our community would ever invest in research? How many companies calling these consultants to come overview their companies to see where the inefficiencies are, where the problems are, and how to tackle the problems? So why aren't we doing that? Why aren't we doing think tanks? Why aren't we doing actual research on where the problem is and what the actual sustainable long-term solutions for them problems are? We are trying to do that as an organization. We need as much support as we can from the people of Punjab, not just here,
around the world internationally and in Punjab to spread the word, because the things that we're researching, they're not our words, they're academic research from actual academia, journals, from peer-reviewed actual places where people will reference them. And this is when we go to the United Nations to speak about such things. You know, you can't just go there and say, I think this or I heard this. It has to be actual factual information that you present. So the problem is, we now need to take what we've got and create the awareness on the ground level. And we're looking at ways to do that. But if anybody, you know, that's listening to this show that thinks that they've got a solution to that, we're open, we're all ears. You can contact us in any of our social media, Saving Punjab handles. And we want to now take that and create that awareness on a local level. Like Apu Sahab said, people need to understand what the problem is to work past the problem. If you are, you know, if your car's, there's something wrong with your car, I always give this analogy. You don't just go and start fixing it. You diagnose it. You understand what the problem is. Then you can actually put the correct solution to what the fixing is. And it's the same with Punjab. Now we're starting to understand what the problem is. We can start looking at the infrastructure. We're actually launching a project in late September, which is called the My Pint project. It's probably going to be the biggest project so far Punjab has faced, and we need all hands on deck for that. ਬਿਲਕੁਲ ਅਗਮਵੀਰ ਸਿੰਘ ਜੀ, ਤੁਸੀਂ ਬੇਸਿਕ ਸਿੱਖੀ ਦੇ ਨਾਲ ਵੀ ਕਰਦੇ ਆ ਪ੍ਰਚਾਰ, ਔਰ ਸਿੱਖੀ ਦੀ ਬੇਸਿਕਸ ਹੈਗੀ ਸੇਵਾ ਜਿਹੜੀ ਹੈ ਨਾ, ਤੈਨੂੰ ਨਾਮ ਜਪਣਾ, ਵੰਡ ਕੇ ਛਕਣਾ ਤਾਂ ਕਿਰਤ ਕਰਨੀ, ਇਹ ਵੰਡ ਕੇ ਛਕਣਾ ਸੀ। ਪਰ ਜਿੱਦਾਂ ਗੁਰਪ੍ਰੀਤ ਨੇ ਕਿਹਾ ਵੀ ਹੋ ਸਕਦਾ ਜਿਹੜਾ ਸਾਡਾ ਮਾਈਂਡ ਸੈਟ ਆ ਉਹ ਸਿਰਫ ਲੰਗਰ ਖਿਲਾਉਣ ਤੱਕ ਹੀ ਆ। ਸਾਡੇ ਬਾਬੇ ਵੀ ਇਹ ਰੀਇਨਫੋਰਸ ਕਰਦੇ ਆ, ਜਿੱਥੇ ਵੀ ਬਾਬੇ ਵੀ ਲੰਗਰ ਲਾ ਦੋ, ਲੰਗਰ ਲਾ ਦੋ। ਬਾਬਿਆਂ ਕੋਲ ਪਾਵਰ ਕਾਫੀ ਆ, ਕਿਉਂਕਿ ਔਨ ਦ ਗਰਾਊਂਡ ਉਹਨਾਂ ਕੋਲ ਕਾਫੀ ਉਹਨਾਂ ਦਾ ਮਗਰ ਹੁੰਦੇ, ਤੁਹਾਨੂੰ ਪਤਾ। ਡੂ ਵੀ ਨੀਡ ਟੂ ਵਰਕ ਵਿਦ ਦੋਜ਼ ਪੀਪਲ ਐਂਡ ਸੇ ਭਾਈ ਸਾਹਿਬ ਜੀ, ਮਹਾਂਪੁਰਸ਼ੋ ਜੀ, ਤੁਸੀਂ ਲੋਕਾਂ ਨੂੰ ਇਸ ਪਾਸੇ ਲਾਵੋ, ਰਿਸਰਚ ਵੱਲ ਲਾਵੋ। ਤੁਸੀਂ ਲੰਗਰ ਨਾ ਬੰਦ ਕਰੋ, ਪਰ ਤੁਸੀਂ ਹੋਰ ਵੀ ਲੰਗਰ, ਨੌਲੇਜ ਦਾ, ਗਿਆਨ ਦਾ ਲੰਗਰ ਵੀ ਇੱਧਰਲੇ ਪਾਸੇ ਲਾਓ, ਕਿ ਜਿੱਥੇ that could be a way forward rather than attacking the ਬਾਬੇ। ਆਪਾਂ ਸਾਡੀ ਆਦਤ ਹੁੰਦੀ ਵੀ ਇਹ ਪਖੰਡੀ ਆ, ਇਹਨਾਂ ਦੇ ਨਾਲ ਅਸੀਂ ਸੰਗਠਨ, let's work with them and form these alliances. Is that the way forward? Because we are all divided at the moment, Sikhs, ਇੱਕ ਦੂਜੇ ਨੂੰ ਅਸੀਂ ਬੜਾ ਟਾਈਮ ਲਾਉਂਦੇ, ਇੱਕ ਦੂਜੇ ਨੂੰ ਖਤਮ ਕਰਨ ਤੇ। Yeah, I agree that ਬਾਣੀ ਵੀ ਕਹਿੰਦੀ ਹੈ ਅਕਲੀ ਕੀਜੇ ਦਾਨ। ਹੁਣ ਜੇ ਅਸੀਂ ਜਿਹੜਾ ਦਾਨ ਕਰ ਵੀ ਰਹੇ ਹਾਂ, ਉਹਦੇ ਵਿੱਚ ਅਕਲ ਲਗਾਉਣੀ ਬਹੁਤ ਜ਼ਰੂਰੀ ਹੈਗੀ। ਹਰ ਜਗ੍ਹਾ ਲੰਗਰ ਨਹੀਂ ਲਗਾਉਣੇ ਜ਼ਰੂਰੀ ਹੈਗੇ। ਜਿਵੇਂ ਹੁਣ ਤੁਸੀਂ ਬੇਸਿਕਸ ਆਫ ਸਿੱਖੀ ਦੇ ਬਾਰੇ ਗੱਲ ਕਰ ਰਹੇ ਹੋ, ਤੇ ਉਹਦਾ ਵੀ ਪ੍ਰਚਾਰ ਜਿਹੜਾ ਹੈਗਾ ਉਹਨਾਂ ਨੇ ਸਟਰੀਟ ਪ੍ਰਚਾਰ ਤੋਂ ਸ਼ੁਰੂ ਕੀਤਾ ਸੀ, ਔਰ ਅੱਜ ਦੇਖੋ ਆਰਗੇਨਾਈਜੇਸ਼ਨ ਕਿੰਨੀ ਵੱਡੇ ਤੌਰ ਤੇ ਉੱਤੇ ਸਿੱਖੀ ਦਾ ਪ੍ਰਚਾਰ ਕਰ ਰਹੀ ਹੈ। ਉਹ ਵੀ ਇੱਕ NGO ਹੀ ਹੈਗਾ ਜਿਹੜਾ ਗਿਆਨ ਦਾ ਪ੍ਰਚਾਰ ਕਰ ਰਹੇ ਨੇ, ਗਿਆਨ ਦਾ ਲੰਗਰ ਲਗਾ ਰਹੇ ਨੇ। ਤੇ I agree that we need to work on the research and we need to educate our kids. We need to work on these research papers and we need to choose another mediums of communication rather than sitting with intellects. We need to work on their communication skills. We need to work on their awareness. We need to show them the world how things are being operated outside their pin. Because most of the kids, most of the youth does not, I'm telling it on screen, 90% of the Punjabi youth has no exposure to the outer world. They are still limited towards their content, which is Punjabi music, Punjabi movies and all those things. They are being tamed to think that way. They are not being tamed to become scholars. ਆਪਾਂ ਹੁਣ ਫਾਈਨਲ ਥੌਟਸ ਵੱਲ ਜਾਂਦੇ ਹਾਂ। ਹਰਜਿੰਦਰ, ਤੁਹਾਡਾ ਕੀ ਹੈ ਫਾਈਨਲ ਥੌਟਸ? You've got about 5 minutes left here. Okay, yeah, ਜ਼ਰੂਰ ਮੇਰਾ ਖਿਆਲ ਰਿਸਰਚ ਬਹੁਤ ਜ਼ਰੂਰੀ ਹੈ ਨੇ, ਪ੍ਰੋਬਲਮ ਦਾ ਹੱਲ ਜ਼ਰੂਰ ਕਰਨਾ ਚਾਹੀਦਾ, ਪਰ ਰਾਈਟ ਨਾਓ ਲੋਕਾਂ ਨੂੰ ਪਾਣੀ ਵੀ ਨਹੀਂ ਮਿਲ ਰਿਹਾ ਹੈ ਨਾ। ਸੋ ਆਈ ਥਿੰਕ ਜੇ ਆਪਾਂ ਸਾਈਕੋਲੋਜੀਕਲੀ ਸੋਚੀਏ, ਮਾਸਲੋਜ਼ ਹਾਇਰਾਰਕੀ ਆਫ ਨੀਡਸ, ਬੇਸਿਕ ਨੀਡਸ ਜਿਹੜੀਆਂ ਉਹਨਾਂ ਦੀ ਹੈਲਪ ਜ਼ਰੂਰ ਚਾਹੀਦੀ। ਸੋ ਆਈ ਥਿੰਕ ਰਾਈਟ ਨਾਓ ਲੰਗਰ ਦੀ ਵੀ ਲੋੜ ਆ। ਸੋ ਉਹ ਜਦੋਂ ਬੇਸਿਕ ਨੀਡਸ ਪੂਰੀਆਂ ਹੋ ਗਈਆਂ, ਜਿਹੜੇ ਪਾਲਿਸੀ ਬਣਾਉਂਦੇ, ਰਿਸਰਚ ਉਹਨਾਂ ਨੇ ਤਾਂ ਕਰੀ ਜਾਣਾ ਕੰਮ, ਪਰ ਪਹਿਲਾਂ ਉਹਨਾਂ ਨੂੰ ਪਾਣੀ, ਖਾਣਾ, ਰੋਟੀ, ਸ਼ੈਲਟਰ ਚਾਹੀਦੀ ਆ। ਗੁਰਪ੍ਰੀਤ, ਤੁਸੀਂ, ਕਿਉਂਕਿ ਮੈਂ ਕੋਈ ਇਹਦੇ 'ਚ ਸ਼ਰਮ ਨਹੀਂ ਮੰਨਦਾ, ਮੈਂ ਡਰਦਾ ਵੀ ਨਹੀਂ। ਜਿੰਨੀ ਐਨਰਜੀ ਅਸੀਂ ਸਿੱਖ ਕੌਮ ਇਸ ਟਾਈਮ ਤੇ ਇੱਕ ਦੂਜੇ ਨੂੰ ਭੰਡਣ ਤੇ ਲਾ ਰਹੇ ਹਾਂ, ਛੋਟੀਆਂ ਮੋਟੀਆਂ ਡਿਫਰੈਂਸਿਸ ਤੇ, ਕਿਹੜੇ ਗ੍ਰੰਥ ਨੂੰ ਮੰਨਣਾ, ਕਿਹੜੇ ਨੂੰ ਨਹੀਂ ਮੰਨਣਾ, ਕਿਹੜੇ ਕੱਪੜੇ ਪਾਉਣੇ, ਕਿਹੜੇ ਖਾਣੇ ਖਾਣੇ, ਛੋਟੀਆਂ ਮੋਟੀਆਂ ਚੀਜ਼ਾਂ ਫਸੇ ਆ। ਜੇ ਆਪਾਂ ਓਨੀ ਐਨਰਜੀ ਲਾ ਦਈਏ ਇਸ ਪਾਸੇ, ਤਾਂ ਮੇਰਾ ਖਿਆਲ ਅਸੀਂ ਬਹੁਤ ਫਤਿਹ ਹੋ ਤਰੱਕੀ ਕਰ ਸਕਦੇ ਬਹੁਤ। So we have to get our house in order, don't we?
ਜਿਹੜਾ ਪੰਥ ਨਹੀਂ ਹੈਗਾ ਉਹ ਇੱਕ ਕੌਮ ਹੈ, ਅਸੀਂ ਇੱਕ ਪੰਥ ਆ ਨਾ। ਤੇ ਜੇ ਤੁਸੀਂ ਦੇਖਦੇ ਆ ਕਿ ਮੁਲਕ ਕਿੱਦਾਂ ਕੰਮ ਕਰ ਰਿਹਾ ਆ, ਮੁਲਕ ਦੇ ਵਿੱਚ ਇੱਕ ਸੈਨਾ ਹੁੰਦੀ ਆ, ਮੁਲਕ ਦੇ ਵਿੱਚ ਉਹ ਐਜੂਕੇਸ਼ਨ ਦੇ ਡਿਪਾਰਟਮੈਂਟ ਹੁੰਦੇ ਆ, ਮੁਲਕ ਦੇ ਵਿੱਚ ਧਾਰਮਿਕ ਸੰਸਥਾਵਾਂ ਵੀ ਹੁੰਦੀਆਂ, ਮੁਲਕ ਦੇ ਵਿੱਚ ਬਹੁਤ ਕੁਝ ਹੁੰਦਾ ਆ। ਤੇ ਪਰ ਉਹ ਤੁਸੀਂ ਕਦੀ ਦੇਖਿਆ ਕਿ ਡਿਫੈਂਸ ਮਿਨਿਸਟਰ ਕਹਿੰਦਾ ਕਿ ਐਜੂਕੇਸ਼ਨ ਮਿਨਿਸਟਰ ਨੂੰ ਤੂੰ ਇਸ ਤਰ੍ਹਾਂ ਨਹੀਂ ਕਰਨਾ, ਇਸ ਤਰ੍ਹਾਂ ਕਰਨਾ? ਤੁਸੀਂ ਐਜੂਕੇਸ਼ਨ ਮਿਨਿਸਟਰ ਨੂੰ ਇੱਕ ਮੁਲਕ ਦੇ ਵਿੱਚ ਦੇਖਿਆ ਕਿ ਸੈਨਾ ਨੂੰ ਕਹਿ ਰਿਹਾ ਕਿ ਨਹੀਂ ਤੁਹਾਨੂੰ ਏਦਾਂ ਲੜਾਈ ਲੜਨੀ ਚਾਹੀਦੀ ਆ? ਸਾਰਿਆਂ ਕੋਲ ਆਪਣੇ ਆਪਣੇ ਪਾਰਟ ਆ, ਆਪਣੇ ਆਪਣੇ ਸੇਵਾਵਾਂ ਦਿੱਤੀਆਂ ਆ, ਉਹ ਡਟ ਕੇ ਕਰਨ ਤੇ ਇਹ ਅਰਦਾਸ ਕਰਨ ਕਿ ਜਿਹੜੀ ਹੋਰ ਕੋਈ ਸੇਵਾ ਨਿਭਾ ਰਿਹਾ ਹੈ ਕਿ ਮਹਾਰਾਜ ਉਹਨਾਂ ਨੂੰ ਵੀ ਸਫਲਤਾ ਬਖਸ਼ਣ। It's really important that we start working in synergy and collective together. You know, in a car, I know I keep giving the analogy of a car, but if the engine turned around and said, I want to be the tires, will the car work? Or if the tires turned around, I want to work as the clutch, will it work? No, everyone has a part to play. If someone's doing research, say brilliant, let them crack on with it. If someone's giving Everyone's got a role in different ways. Yeah. The people giving the aid on the ground are like God to them people, because they're giving them the very basic needs that they need. But if someone is looking at the future and looking at sustainable goals for the future and making sure that there's preventative measures put in place, they also need support. If someone is doing street prachar, like Paisab said, we shouldn't say, they're doing so and so, they shouldn't be doing it. If anyone is doing anything for our Punjabiyat, for our Sikhi, for our Qaum, they should be No, that's brilliant. when we start thinking like that, when we start thinking that everyone has a part to play, we just think whatever the other person is doing is brilliant, is awesome, and to ardas for them, you can see the Chardikla in the Qaum, in the Panth overnight. Gurpreet, we are now out of time, but I'm going to steal your metaphor if I can just for a minute. ਸੰਗਤੋ ਇਦਾਂ ਆ, ਗੁਰਪ੍ਰੀਤ ਨੇ ਬਹੁਤ ਇੰਪੋਰਟੈਂਟ ਕੀਤਾ ਵੀ ਜੇ ਕਾਰ ਦੇ ਟਾਇਰ ਨਾ ਹੋਣ, ਇੰਜਨ ਨਾ ਚੱਲੇ, ਸੀਟਾਂ ਨਾ ਹੋਣ, ਸਟੀਅਰਿੰਗ ਵੀਲ ਨਾ ਹੋਵੇ, ਉਹ ਜੇ ਸ਼ੀਸ਼ੇ ਨਾ ਹੋਣ ਤਾਂ ਕਾਰ ਨਹੀਂ ਚੱਲ ਸਕਦੀ। ਪਰ ਜੇ ਅਸੀਂ ਕਹੀਏ ਵੀ ਜਿੱਦਾਂ ਹੁਣ ਸਾਡੀ ਕੌਮ ਦੇ ਵੱਖਰੇ ਵੱਖਰੇ ਅੰਗ ਆ, ਤਾਂ ਜੇ ਹੁਣ ਪਹੀਏ ਇੰਜਨ ਨੂੰ ਗਾਲਾਂ ਕੱਢੀ ਜਾਵੇ ਤਾਂ ਇੰਜਨ ਪਹੀਏ ਨੂੰ ਗਾਲਾਂ ਕੱਢੀ ਜਾਵੇ ਤਾਂ ਅਸੀਂ ਕਿਤੇ ਨਹੀਂ ਪਹੁੰਚਣਾ। ਤਾਂ ਜੇ ਪਹੀਏ ਕਿ ਵੀ ਮੈਂ ਇੰਜਨ ਦਾ ਕੰਮ ਕਰਨਾ ਤਾਂ ਇੰਜਨ ਕਰੇ, ਮੈਂ ਲਾਈਟਾਂ ਦਾ ਕੰਮ ਕਰਨਾ, ਫੇਰ ਵੀ ਗੱਲ ਨਹੀਂ ਬਣਦੀ। ਤੇ ਅਗਮਵੀਰ ਆਪਾਂ ਕੰਪਲੀਮੈਂਟਰੀ ਸਾਡੀ ਕੌਮ ਹੁਣ UK ਦੇ ਵਿੱਚ ਮੈਨੂੰ ਖੁਸ਼ੀ ਨਾਲ ਮੈਂ ਕਹਿੰਦਾ ਵੀ ਵੀ ਹੈਵ ਨਾਓ ਮੂਵਡ ਇਨਟੂ ਦੈਟ ਮੋਡ ਨਾਓ where we have specialist Sikh organizations in law, in academia, in research, in health, in medicine. And in fact, some of the power, I think, Gurpreet, you might question, but I think some of the power now is shifting away from the traditional kind of religious jathebandis to these professional associations. Do you think, is there something similar going, is that something maybe in Punjab, in Chandigarh, we can move towards? Yani ਤੁਸੀਂ ਸ਼ਹਿਰਾਂ 'ਚ ਸੋਚਦੇ ਇਦਾਂ ਹੈਗਾ? Is it developing in that direction? So yes, it is developing, and obviously it is not on that scale. UK ਦੀ ਸੰਗਤ ਕੋਲ ਉਸ ਲੈਵਲ ਦਾ ਮੀਡੀਆ ਮਾਰਕੀਟ ਹੈਗੀ ਹੈ. You have that freedom of speech that you can make your own YouTube channels and you can market here. ਇੱਥੇ ਇੰਡੀਆ ਦੇ ਵਿੱਚ ਉਹ ਚੈਨਲਸ ਬੈਨ ਹੋ ਜਾਂਦੇ ਨੇ, ਬਟ ਪੰਜਾਬ ਦੇ ਵਿੱਚ ਬਹੁਤ ਹੀ ਹੋਰਨਾਰ ਸੰਗਤ ਹੈਗੀ ਹੈ, ਬਹੁਤ ਹੀ ਹੋਰਨਾਰ ਬੱਚੇ ਨੇ, ਬਹੁਤ ਹੀ ਹੋਰਨਾਰ ਯੂਥ ਹੈਗਾ ਜਿਹੜਾ ਆਪਣੇ ਲੈਵਲ ਦੇ ਉੱਤੇ ਬਹੁਤ ਸੋਹਣਾ ਕੰਮ ਕਰ ਰਿਹਾ, ਤੇ ਉਹਨਾਂ ਨੂੰ ਬਸ ਹੋਰ ਪਾਵਰ ਦੀ ਲੋੜ ਹੈ, ਨਾ ਕਿ ਅਸੀਂ ਉਹਨਾਂ ਨੂੰ ਭੰਡੀਏ ਕਿ ਉਹਨਾਂ ਦੀ ਜਿਹੜੀ ਉਹ ਇੰਟੈਲੈਕਟ ਹੈਗਾ ਉਹ ਬ੍ਰੇਕ ਹੋ ਜਾਏ। rather we should support them and take them to the next level. ਹੌਸਲਾ ਦੇਣਾ ਚਾਹੀਦਾ, ਸਪੋਰਟ ਦੇਣੀ ਚਾਹੀਦੀ ਹੈ। ਹਾਂਜੀ ਬਿਲਕੁਲ ਬਿਲਕੁਲ ਜੀ। ਹੁਣ ਸਾਡਾ ਸਮਾਂ ਹੁਣ ਹੈ ਨਹੀਂ, ਮੈਂ ਤੁਹਾਨੂੰ ਤਿੰਨਾਂ ਨੂੰ ਤੁਹਾਡਾ ਧੰਨਵਾਦ ਕਰਦਾ। ਬਿਲਕੁਲ ਜੀ ਅਗਮਵੀਰ ਸਿੰਘ ਜੀ, ਤੁਹਾਡਾ ਤਾਂ ਕਿਉਂਕਿ ਤੁਸੀਂ ਲਾਸਟ ਮਿੰਟ ਤੇ ਬਿਲਕੁਲ ਜੀ ਇੱਥੇ ਹੁਣ ਮੇਰਾ ਖਿਆਲ 2:30 ਵਜੇ ਹਨ, ਸੋ ਥੈਂਕਸ ਵੈਰੀ ਮਚ ਫॉर ਵੇਟਿੰਗ ਅਪ। ਨਾਲ ਹੀ ਮੈਂ ਸਵਰਨਜੀਤ ਸਿੰਘ ਦਾ ਵੀ ਧੰਨਵਾਦ ਕਰਦਾ, ਉਹ ਆ ਨਹੀਂ ਸਕੇ ਪਰ ਉਹਨਾਂ ਨੇ ਵੀ ਸਾਨੂੰ ਕਾਫੀ ਸਪੋਰਟ ਕੀਤੀ ਆ। ਹਰਜਿੰਦਰ, ਤੁਹਾਡਾ ਥੈਂਕਸ ਟੂ ਯੂ ਐਸ ਵੈਲ ਪੁਲਿੰਗ ਆਲ ਦਿਸ ਟੁਗੇਦਰ। Gurpreet, thanks for all your work, not just for today's program but for the fantastic work you're doing. But one suggestion I've got is, Gurpreet, just to finish on, you know that we're doing quite a lot of important work now. We Sikhs in law, and one of my ambitions is, let's stop telling governments to give us power. Let's take power. We're supposed to take power anyway as Sikhs, which means that we behave like our own governments. Like, we know your governments have different agencies, they have different ministries, and I know that you're working with Sikh Parliament.
but let's do it on a small scale, and then we can upscale it slowly. So why don't we do, maybe we can have another program, do kind of some kind of government UK-based commission on Punjab. Let's do something like that where we would invite all the state's experts and let's put a document out there that can really be taken seriously. Is that something that we might be able to work on, amongst other things? I think that's a discussion that needs to be had, with the General Secretary, Manpreet Singh, and of lots of Parliament. Definitely have that discussion. We'll do that then, definitely. So, ਇੱਥੇ ਆਪਾਂ ਸਮਾਪਤੀ ਕਰਦੇ ਮੰਜੀ ਤੇ ਲਾਸਟ ਜੀ ਬਿਲਕੁਲ ਜੀ, ਸਾਰਿਆਂ ਦਾ ਬਹੁਤ ਧੰਨਵਾਦ ਜੀ, Yeah. and really got something out of it, ਜਿੱਦਾਂ ਕਹਿੰਦੇ ਹੁੰਦੇ ਆ juice scale or whatever, we got something out of Absolutely, today's yeah, show, yeah, so yeah. it's really thankful for So, everyone. and thanks to the channel as well Yeah, for giving us this definitely, platform. yeah. So, ਬੋਲਦਿਆਂ ਤਾਂ ਭੁੱਲ ਚੁੱਕ ਮਾਫ ਕਰੋ, ਅਸੀਂ ਅਗਲੇ ਬਿਲਕੁਲ ਜੀ। ਹਫਤੇ ਫੇਰ ਜੁੜਾਂਗੇ ਤੁਹਾਡੇ ਨਾਲ on